जस टीवी देख रहे हो तुम, मैं के पी सिंह टू द पॉइंट टू तुहाडा सब का स्वागत करता है। किसानों ने कहा कि काले झंडे चुको, छे महीने हो गए है, तो जो किसानों ने कहा काले झंडे चुको तो सियासत ने काले झंडे चुक लिए। सियासत की मजबूरी है या सियासत लिए जरूरी है, बहुत सारे सवाल है तुहाडे जहन दे विच कि इन्हां झंडियां दे हेठ कोई पोलिटिकल एजेंडा तो नहीं छुपया होया। यह सवाल भी है कि पंजाब के मुख्यमंत्री कैप्टन अमरिंदर सिंह यह नारा दे सकती है कि काले झंडे चुक लो। नवजोत सिंह सिद्धू ने काला झंडा चुक भी लिया तो नारा भी देता है। सुखबीर सिंह बादल ने भी कहता, आम आदमी पार्टी ने भी कहता, आम आदमी पार्टी ने किसानों की हमायत में कहा कि हर घर में काले झंडे लगने चाहिए। बहुत सारे सवाल है, किसान संघर्ष के छे महीने है, किस किस को पसीने आए हैं, बहुत सारे सवाल तुहाडे जहन दे विच है। साडा सवाल इक्को होगा, काले झंडिया हेठ किहड़ा सियासी एजेंडा। बयानबाजियां की हो लिया, पहले वो सुन लिया। देखो इस मामले से क्योंकि केंद्र सरकार के कानून ने इन्हों की मांग है, वो मांग केंद्र सरकार अजे मनेगी नहीं मनेगी, उसे उन्होंने आपसे जी गलबात होगी तो बाद ही पता लगेगा। लेकिन इन्ना लंबा ये एजिटेशन चलाना नहीं सी चाहिए, खास करके हुण जिसले कोविड आ गया है तो हुण इस वेले जरूर इन्हों सस्पेंड करना चाहिए। कोविड ठीक हो जाए फिर जो कुछ करना फिर कर लेना। एक काला झंडा मेरे घर से इन्हों काले कानूनों ठुकराउन ते इस किसान मारू सिस्टम नू ठुकराउन दी निशानी है। ते जब तक इस सिस्टम नू बदलांगे नहीं तद तक ये झंडा उतरेगा नहीं। ते शिवावर मोहे है शुभ कर्मन ते कबहू न डरू, न डरू अरिसू जब लाही लड़ू, निश्चय कर अपनी जीत करूं। देह शिवावर मोहे है शुभ कर्मन ते कबहू न डरू। बोले सो निहाल, सत श्री अकाल। जिद छड़ दियो, छे महीने हो गए, 26 तरीक नूं छे महीने हो जाणगे आ जड़े किसान अपनी मंगां वास्ते। छे महीने 400 किसान शहीद हो गए है, एक जान भी बहुत वड्डी गल हुंदी है, ते 400 किसानां ने अपनी जानां दे दित्तियां। उन्होंने लाठियां भी तुसी मारियां, उन्होंने तुसी सारा कुछ जो कर सकते कीता है। आ किसान देश दे अपने बच्चे है और वो लोग है जिन्होंने देश नूं अज खड़ा कीता, जो अज खड़ा है उस करके खड़ा है। जो भी किसान प्रोग्राम देंदे है असी हमेशा उन्होंने नाल उन्होंने पिछे खड़ के उन्हों का जिहड़ा प्रोग्राम हुंदा उहदा साथ दिंदे आ। असी कल नूं भी साडी पार्टी जिहड़ी अनाउंस कर चुकी है कि असी किसानां दा जिहड़ा ਐਲਾਨ ਹੈ ਉਹਦੇ 'ਚ ਜਿਹੜਾ ਸਾਥ ਹੈ ਉਹ ਦੇਵਾਂਗੇ, ਅਤੇ ਸਾਡੇ ਸਾਰੇ ਕਿਤੇ ਜਿਹੜੇ ਕਾਲੇ ਝੰਡੇ ਵੀ ਹੈ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਵਰਕਰਸ ਨੇ ਉਹ ਆਪਣੇ ਘਰਾਂ 'ਤੇ ਜਿਹੜੇ ਆ ਉਹ ਲਹਿਰਾਉਣਗੇ। ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਅਸੀਂ ਇਹ ਪੁੱਛਾਂਗੇ ਕਿ ਪੰਜਾਬ 'ਚ ਗੱਡੇ ਕਾਲੇ ਝੰਡਿਆਂ ਦਾ ਦਿੱਲੀ ਦੀ ਸਿਆਸਤ ਤੋਂ ਸੁਨੇਹਾ ਕੀ ਹੈ। ਇਸ ਸਵਾਲ 'ਤੇ ਬਹਿਸ ਕਰਾਂਗੇ, ਪੈਨਲ ਸਾਡੇ ਨਾਲ ਮੌਜੂਦ ਆ, ਉਹਨਾਂ ਤੁਹਾਡਾ ਤਰਫ ਕਰਾ ਰਹੇ ਹਾਂ। ਪ੍ਰੋਫੈਸਰ ਮਨਜੀਤ ਸਿੰਘ ਪੋਲੀਟੀਕਲ ਐਨਲਿਸਟ ਨੇ, ਪ੍ਰੋਫੈਸਰ ਮਨਜੀਤ ਸਿੰਘ ਅਕਸਰ ਕਿਸਾਨ ਜਥੇਬੰਦੀਆਂ ਨਾਲ ਤੁਹਾਨੂੰ ਨਜ਼ਰ ਆਉਂਦੇ ਆ, ਇਸ ਕਰਕੇ ਨਾਲ ਸੱਦਿਆ ਕਿਸਾਨਾਂ ਦਾ ਪੱਖ ਵੀ ਰੱਖ ਦੇਣਗੇ ਅਤੇ ਸਿਆਸਤ ਦਾ ਪੱਖ ਵੀ ਦੱਸ ਦੇਣਗੇ। ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਹਰਦੀਪ ਸਿੰਘ ਕਿੰਗਰਾ ਕਾਂਗਰਸ ਦੇ ਚੀਫ ਸਪੋਕਸਪਰਸਨ ਹੈ, ਕਿੰਗਰਾ ਸਾਹਿਬ ਬੜੇ ਉੱਚ ਅਹੁਦਿਆਂ 'ਤੇ ਰਹੇ ਆ ਅਤੇ ਇਹਨਾਂ ਨੂੰ ਪਤਾ ਝੰਡਿਆਂ ਦਾ ਮਤਲਬ ਹੁੰਦਾ ਕੀ ਹੈ, ਅਤੇ ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੰਘ ਸਿੱਧੂ ਦੇ ਝੰਡੇ ਦਾ ਮਤਲਬ ਕੀ ਹੈ ਇਹ ਵੀ ਉਹਨਾਂ ਸਮਝਾਉਣਗੇ। ਕਿੰਗਰਾ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਗੁਰਪ੍ਰੀਤ ਸਿੰਘ ਬਣਾਵਾਲੀ ਇਹ ਆਮ ਆਦਮੀ ਪਾਰਟੀ ਸਪੋਕਸਪਰਸਨ ਅਤੇ ਬਣਾਵਾਲੀ ਹਰਾਂ ਦੀ ਪਾਰਟੀ ਨੇ ਕਿਸਾਨਾਂ ਦੇ ਕਾਲੇ ਝੰਡੇ ਚੁੱਕਣ ਦੇ ਐਲਾਨ ਦੇ ਨਾਲ ਹੀ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਐਲਾਨ ਕੀਤਾ ਸੀਗਾ, ਅਤੇ ਇਸ ਕਰਕੇ ਬਣਾਵਾਲੀ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਦਿੱਲੀ ਦੀ ਸਰਕਾਰ ਵੀ ਇਹ ਐਲਾਨ ਕਰ ਰਹੀ ਹੈ ਜਾਂ ਸਿਰਫ ਇੱਥੋਂ ਦੀ ਇਹਨਾਂ ਦੀ ਧਿਰ ਕਰ ਰਹੀ ਹੈ। ਬਣਾਵਾਲ ਜੀ ਤੁਹਾਡਾ ਬਹੁਤ ਸਵਾਗਤ ਹੈ। ਸਤਿੰਦਰ ਸਿੰਘ ਗਿੱਲ, ਸਤਿ ਸ਼੍ਰੀ ਅਕਾਲ ਜੀ। ਸਤਿੰਦਰ ਸਿੰਘ ਗਿੱਲ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਪਰਸਨ ਹੈ ਅਤੇ ਯੂਥ ਆਗੂ ਹੈ। ਸਤਿੰਦਰ ਸਿੰਘ ਗਿੱਲ ਹਰਾਂ ਦੀ ਪਾਰਟੀ ਇਸ ਪੂਰੇ ਮਾਮਲੇ 'ਚ ਇਹਨਾਂ ਦੇ ਵਜ਼ੀਰ ਆ ਜਿਹੜੇ ਉਹ ਤਾਂ ਛੱਡ ਚੁੱਕੇ ਆ, ਅਸਤੀਫਾ ਦੇ ਚੁੱਕੇ ਆ, ਭਾਜਪਾ ਨਾਲ ਸਾਂਝ ਤੋੜ ਚੁੱਕੇ ਆ, ਪਰ ਹੁਣ ਜਿਹੜੇ ਇਹਨਾਂ ਝੰਡੇ ਦੇ ਚੱਕਣ ਦਾ ਮਤਲਬ ਹੈ ਕੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਉਹ ਵੀ ਇਹਨਾਂ ਸਮਝਾਂਗੇ। ਗਿੱਲ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਪ੍ਰਸਮਨਜੀਤ ਸਿੰਘ, ਮੈਂ ਵੱਡਾ ਸਵਾਲ ਇੱਕੋ ਪੁੱਛ ਰਿਹਾ, ਇਹ ਕਾਲੇ ਝੰਡਿਆਂ ਹੇਠ ਕੋਈ ਸਿਆਸੀ ਏਜੰਡਾ ਤਾਂ ਨਹੀਂ ਇਹਨਾਂ ਪੋਲੀਟੀਕਲ ਪਾਰਟੀਆਂ ਦਾ? ਮੈਂ ਕਿਸਾਨਾਂ ਦੀ ਗੱਲ ਬਾਅਦ 'ਚ ਕਰੂੰਗਾ। ਦੇਖੋ ਇਹ ਤਾਂ ਬੜੀ ਸਾਫ਼ ਗੱਲ ਹੈ ਕਿ ਪੋਲੀਟੀਕਲ ਪਾਰਟੀ ਹੋਵੇ ਉਹਨਾਂ ਦਾ ਸਿਆਸੀ ਏਜੰਡਾ ਨਾ ਹੋਵੇ ਇਹ ਤਾਂ ਨਹੀਂ ਗੱਲ ਸਮਝ ਪੈ ਸਕਦੀ ਕਿਸੇ ਨੂੰ ਵੀ, ਇਹ ਤਾਂ ਸਾਫ਼ ਹੈਗਾ ਆ। ਮੈਨੂੰ ਬਹੁਤ ਚੰਗਾ ਲੱਗਾ ਸੀਗਾ ਕਿ ਜਦੋਂ 12 ਪਾਰਟੀਆਂ ਨੇ ਸਿੱਧਾ ਸਿੱਧਾ ਖਾਸ ਕਰ ਸਭ ਤੋਂ ਉੱਪਰ ਨਾ ਇੰਡੀਅਨ ਨੈਸ਼ਨਲ ਕਾਂਗਰਸ ਦਾ ਅਤੇ ਸੋਨੀਆ ਗਾਂਧੀ ਦਾ ਲਿਖਿਆ ਸੀ, ਬਾਕੀ ਥੱਲੇ ਪਾਰਟੀਆਂ ਕਿੱਥੇ, ਸਟਾਲਿਨ, ਵੈਸਟ ਬੰਗਾਲ, CPI, CPM, TMC ਸਾਰੀਆਂ ਹੀ ਲੈ ਕੇ, ਮਤਲਬ ਸਮਾਜਵਾਦੀ ਪਾਰਟੀ ਤੋਂ ਲੈ ਕੇ ਸਾਰੀਆਂ ਪਾਰਟੀਆਂ ਸੀ। ਹਾਲਾਂਕਿ ਉਹਦੇ ਵਿੱਚ ਨਾ ਆਮ ਆਦਮੀ ਪਾਰਟੀ ਦਾ ਨਾਂ ਦਿਖਿਆ ਅਤੇ ਨਾ ਹੀ ਅਕਾਲੀ ਦਲ ਦਾ ਦਿਖਿਆ, ਥੋੜ੍ਹੀ ਜਿਹੀ ਹੈਰਾਨੀ ਵੀ ਹੋਈ।
पर सवाल यह है कि इन्होंने क्यों किया गल ठीक है जिथे तो चोणा है उत्थे देखो सारा दिल्ली वाले ने भी आम आदमी पार्टी ने भी कहता असं एक्टिवली करांगे कांग्रेस ने सिद्धू ने जिहड़ा झंडे की दोहरी मार मारती किसान के हक च करता तो नाल ही काला झंडा कैप्टन भी दिखाता इस तरीके श्रोमणी अकाली दल ने भी पता कि मैदान च उतरे बिना किसानों के हक च उतरे तो तुम कोई गल अगे चला नहीं सकते इसलिए ये पार्टियां ने जिथे तक जिथे जिथे चोणा आ उत्थे तो वो एक्टिवली झंडे का इस्तेमाल काले का होगा पर दूजी मैं ये वेखण वाली गल होगी कि वैसट बंगाल से हो रहा कि ये समाजवादी पार्टी पार्टी करती है कि स्टालिन तमिलनाडु करता कि CPM केरला करती है ये देखण वाली गल होगी जे उत्थे झंडे भावें थोड़ी गिणती ही हो जे वो झुलदे आ क्योंकि इन्होंने पार्टियां दी किसान विंग बहुत तगड़े है CPM के किसान विंग है CPI के किसान विंग है वोटा लीती इन्होंने पश्चिम बंगाल जिक्र कर बिल्कुल हनन माला जो CPM का है जानी 9 मैंबरी जी SKM है वह एक मैंबर हैगा असं जाके साडे नाल रैलियां च भी सीगे जे वह संजीदा है तो फिर ये झंडे तुहानू सारे देश कल नू देखण नू मिलदे आ दूसरी गल जिहड़ी तुहानू भी पता होना KP सिंह मैनू तो एकदम वेख के देखिया लो जी ये नवा UPA का पिक्चर आ गया उहदे च शिवसेना भी है महाराष्ट्र वाली वो छोटी पार्टी नहीं है कदे शरीक बनी हुई है जिहड़ी BJP की इसलिए ये सारे बंदे आने वाले समय का जिहड़ा नक्शा आ जां नक्श नहार जिहड़ी UPA की जिन्हें Anti-BJP अलायंस तुसीं कहो तो उहदे विच सानू समझ पैंदी सी कि अकाली दल भी हुंदा ते आप भी हुंदी ते शायद वो बड़ा भारी हुंदा ये क्यों नहीं होया ये ते दस्सणगे अपने ठीक है हरदीप सिंह किंगरा सर कैप्टन अमरिंदर सिंह ये ऐलान कर सकते हैं कि पार्टी काला झंडा चुके जां मुख्यमंत्री होने के नाते वो ऐलान नहीं कर सकते पर सुनील जाखड़ कांग्रेस पार्टी के प्रधान ये गल कह दें KP कांग्रेस पार्टी का स्टैंड जिहड़ा हैगा वो किसान मंगां दे उत्ते किसान अंदोलन के उत्ते शुरू तो बड़ा क्लीयर है उहदे विच नैशनल लैवल पर भी असी बहुत भारी सपोर्ट की है डेलीगेशन लीड किए हैं राष्ट्रपति को होर भी होर तरह की भी सपोर्ट जी है जो जो की लोड़ पैंदी है दिंदे रहे हैं तो जब तक पंजाब का सवाल है तुम वेखो केंद्र का दबाव भी सीगा कि इन्हों रेल गड्डिया के पटरियां तो उठाओ आह करो आह करो पर कांग्रेस की सरकार जी है वह किसानों के नाल मोढ़ा ला के खड़ी है मोढ़े नाल पर वो एक्टिवली पार्टीसपेट इस करके नहीं किया क्योंकि किसान अंदोलन के किसान आगुआ की आपकी मंग सी मैं थोड़ू किसी की गल नहीं करता मैं आपकी गल करता मैं घटो घट 3-4 बार फोन किया कि मैं आ सकता जे तुसी कहो तो वह कहते जी पार्टी छड के तुसी आ सकते हो साडे अंदोलन च ते कांग्रेस पार्टी के स्पोक्स परसन के तौर पर असी थोनू नहीं आउण दिंदे इत्थे तो मैं फिर ना जाना ठीक समझिया क्योंकि सण भी इसे पर हाँ असी इन मंगां दे सर हाजरी लाउण तो नहीं रोकते पे किंगरा साहब स्टेज ते चढ़न तो रोकते पे हाजरी लाउण तो तुहानू किसे ने रोकिया हुणे चलो नहीं नहीं हाज देखो देखो हाजरी लवाउण ते जिहड़ा ना हाजरी हाजरी किवें लगदी है हाजरी उवें लगदी है जे तुसी स्टेज ते खड़ के आपदे विचार प्रगट करो ठोक के और दसो कि असी साडी पार्टी दा स्टैंड की है ते जे तुसी उत्थे मत्था टेक के आउणे फिर जाण दी लोड़ नहीं हैगी आ कोई ओह बथेरे असी बंदे भेजे उत्थे जिहड़े मत्था टेक के आए आ हजारां दी गिणती लखां दी गिणती भेजे आ कांग्रेस ने बंदे ਜਿਹੜੇ ਮੱਥਾ ਟੇਕ ਕੇ ਆ ਗਏ ਆ ਅੱਛਾ ਕਾਂਗਰਸ ਨਹੀਂ ਭੇਜਿਆ ਅਕਾਲੀ ਦਲ ਕਹਿੰਦਾ ਸਾਡੇ ਹੀ ਬੰਦੇ ਬੈਠੇ ਆ ਉੱਥੇ ਆਮ ਆਦਮੀ ਪਾਰਟੀ ਦੇ ਬੈਠੇ ਹੋਣਗੇ ਸਰ ਕਿਸਾਨ ਤਾਂ ਨਹੀਂ ਹੈਗੇ ਨਾ ਸਾਰੇ ਸਿਆਸੀ ਧਿਰਾਂ ਨਾਲ ਸੰਬੰਧਿਤ ਬੰਦੇ ਨਹੀਂ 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 ਮੇਰੀ ਗੱਲ ਸੁਣੋ KP ਮੈਂ ਬਹੁਤ ਵਾਰੀ ਤੁਹਾਡੀ ਡਿਬੇਟ ਦੇ ਵਿੱਚ ਆਖਿਆ ਹੈਗਾ ਕਿਸਾਨ ਇੱਕ ਜਨੈਰਿਕ ਟਰਮ ਹੈ ਕਿਸਾਨ ਅਕਾਲੀ ਵੀ ਹੋ ਸਕਦਾ ਹੈ ਕਿਸਾਨ ਆਮ ਆਦਮੀ ਪਾਰਟੀ ਦਾ ਵੀ ਹੋ ਸਕਦਾ ਹੈ ਕਿਸਾਨ ਜਿਹੜਾ ਉਹ ਕਾਂਗਰਸੀ ਵੀ ਹੋ ਸਕਦਾ ਹੈ ਕਿਸਾਨ BJP ਦਾ ਵੀ ਹੈ ਔਰ BJP ਦਾ ਕਿਸਾਨ ਬਹੁਤ ਔਖਾ ਹੈ ਕਿਉਂਕਿ ਉਹਦੇ ਸੱਪ ਦੇ ਵਿੱਚ ਮੂੰਹ ਦੇ ਵਾਲੀ ਕੋੜ ਕਿਰਲੀ ਵਾਲੀ ਗੱਲ ਹੈ ਖਾਇਆ ਵੀ ਨਹੀਂ ਸਰਦਾ ਤੇ ਛੱਡਿਆ ਵੀ ਨਹੀਂ ਸਰਦਾ सर मैं सवाल यह किया कैप्टन अमरिंदर सिंह ऐलान कर सकते हैं कि काले झंडे चुको कह सकते हैं कैप्टन अमरिंदर सिंह के नहीं मैं सर सीधा सवाल कर दिया कैप्टन अमरिंदर सिंह नूं इह कहण दी लोड़ नहीं हैगी हर कांग्रेसी ने काला झंडा केंद्र दे इन्हां कानूनां दे खिलाफ चक्या होया प्रधान ने साडे ने 50 ही कह चुके चलो ठीक है किंगरा साहब ठीक है कांग्रेस पार्टी है ना कहिए ठीक किंगरा साहब ठीक है बनावाली जी सर तुसीं इत्थे पंजाब विच ही काले झंडे चक रहे हो दिल्ली विच केजरीवाल साहब ने भी ऐलान करता KP जी साडा लाण दिल्ली दे विच भी है पंजाब विच भी है जिथे जिथे साडे यूनिट आ सारे देश विच साडा लाण आ असीं पहले दिन तो किसान जथेबंदियां दे नाल खड़े ने सब तो पहली वार जदों ऑर्डिनेंस जारी कीते सी 28 चाहे लोक सभा च चाहे राज सभा च वी साडे संजय सिंह जी नूं सस्पेंड भी कीता गया इसे तरह जदों पार्लीमेंट दे विच मोदी साहब आए सी उत्थे भी घरा कीता गया सी कहण दा मतलब चाहे राजसभा लोक सभा लोकां दे विच ते चाहे जिथे सिंघू टिकरी ते संघर्ष चल रहा सी बिना बैज तो बिना झंडे तो
ਹਮੇਸ਼ਾ ਸਮੂਲੀਅਤ ਕੀਤੀ ਹੈ ਤੇ ਕਰਦੇ ਰਹਾਂਗੇ ਤੇ ਇਸ ਰੋਸ ਦੇ ਵਿੱਚ ਸਾਰੇ ਘਰਾਂ ਤੇ ਦੁਕਾਨਾਂ ਤੇ ਆਪਦੇ ਵਹੀਕਲਾਂ ਤੇ ਕਾਲੇ ਝੰਡੇ ਲਾ ਕੇ ਕਾਲੇ ਕਾਨੂੰਨਾਂ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ ਕਿਸਾਨ ਜਥੇਬੰਦੀਆਂ ਨਾਲ ਠਿੱਕ ਡਾ ਕੇ ਖੜਾਂਗੇ। ਬਨਾਵਾਲੀ ਜੀ ਹੁਣ ਤੁਹਾਡੇ ਕੇਂਦਰ ਨਾਲ ਰਿਸ਼ਤੇ ਆ ਜਿਹੜੇ ਉਹਨੇ ਸੁਖਾਵੇਂ ਨਜ਼ਰ ਨਹੀਂ ਆਉਂਦੇ ਜਿੰਨੇ ਪਹਿਲਾਂ ਆਉਂਦੇ ਸੀਗੇ, ਕਿ ਹੁਣ ਉੱਥੇ ਵਿਧਾਨ ਸਭਾ ਸੈਸ਼ਨ ਸੱਦ ਕੇ ਤੁਸੀਂ ਇਹਨਾਂ ਖੇਤੀ ਕਾਨੂੰਨਾਂ ਦੇ ਖਿਲਾਫ ਕੋਈ ਫੈਸਲਾ ਲੈਣ ਦੇ ਰੋਂ ਵਿੱਚ ਹੋ ਜਾਂ ਨਹੀਂ, ਕਿਉਂਕਿ ਪਹਿਲਾਂ ਤੁਸੀਂ ਪਾੜੇ ਸੀ ਸਰ ਉਹ? ਕੇਪੀ ਜੀ ਜਦੋਂ ਇੱਕ ਵਾਰੀ ਕਾਨੂੰਨ ਅਸੀਂ ਉਹਦੇ ਵਿੱਚ ਵਿਧਾਨ ਸਭਾ ਦੇ ਵਿੱਚ ਪਾੜ ਹੀ ਦਿੱਤੇ ਤੇ ਪਰ ਇਹ ਤੁਹਾਨੂੰ ਵੀ ਪਤਾ ਕਿ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾੜਨ ਦੇ ਨਾਲ ਕਾਨੂੰਨ ਤੌਰ ਤੇ ਇੱਕ ਹੁੰਦਾ ਰੋਸ, ਇਸੇ ਤਰ੍ਹਾਂ ਭਾਵੇਂ ਰੱਦ ਕਰਦੀ ਹੈ ਪਰ ਇਹਦੀ ਕਾਨੂੰਨੀ ਜਿਹੜੀ ਹੈਗੀ ਹੈਗੀ ਕਿ ਉਹ ਸੈਂਟਰ ਦੇ ਪਾਲੇ 'ਚ ਹੈਗੀ ਹੈਗੀ। ਅਸੀਂ ਸਾਰੀਆਂ ਸਰਕਾਰਾਂ ਨੇ ਕਰਿਆ ਪਰ ਸੈਂਟਰ ਦੇ ਕੰਨਾਂ ਦੇ ਜੂਣੀ ਸਰਕ ਰਹੀਗੀ ਭਾਈ। ਅਸੀਂ ਕਹਿੰਦੇ ਕਿ ਕੋਰੋਨਾ ਕਾਲ ਦੇ ਵਿੱਚ ਇਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ, ਜਿਹਨੂੰ ਕੋਈ ਵੀ ਕਿਸਾਨ ਜਥੇਬੰਦੀ ਕੋਈ ਵੀ ਕਿਸਾਨ ਕਿਸੇ ਵੀ ਸੂਬੇ ਦੀ ਮੰਗ ਨਹੀਂ ਜਿਹੜੇ ਮੱਲੋ ਮੱਲੀ ਥੋਪੇ ਜਾ ਰਹੇ। ਚਲੋ ਠੀਕ ਠੀਕ ਮੈਂ ਵਾਪਸ ਆਉਂਗਾ ਸਤਿੰਦਰ ਸਿੰਘ ਗਿੱਲ ਕੋਲ ਵੀ ਜਾਣਾ। ਮੈਂ ਇੱਕ ਛੋਟਾ ਜਿਹਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਕਿਸਾਨ ਕਾਲੇ ਝੰਡੇ ਤੇ ਸਿਆਸਤ, ਕਾਲੇ ਝੰਡਿਆਂ ਹੇਠ ਕਿਹੜਾ ਸਿਆਸੀ ਝੰਡਾ, ਸਾਡਾ ਸਵਾਲ ਇੱਕੋ ਹੀ ਹੈ, ਵਾਪਸ ਆ ਰਹੇ। ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਕਾਲੇ ਝੰਡੇ ਹੇਠ ਕਿਹੜਾ ਸਿਆਸੀ ਝੰਡਾ, ਅਸੀਂ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ, ਵੱਡਾ ਸਵਾਲ ਇਹ ਪੰਜਾਬ 'ਚ ਗੱਡੇ ਕਾਲੇ ਝੰਡਿਆਂ ਦਾ ਦਿੱਲੀ ਸਿਆਸਤ ਨੂੰ ਸੁਨੇਹਾ ਕੀ ਹੈ? ਸਿੰਦਰ ਸਿੰਘ ਗਿੱਲ, ਤੁਹਾਡੀ ਪਾਰਟੀ ਜਦੋਂ ਵੀ ਕੋਈ ਅਨਾਊਂਸਮੈਂਟ ਕਰਦੀ ਹੈ, ਕਿਉਂਕਿ ਤੁਸੀਂ ਆਪਦੇ ਆਪ ਨੂੰ ਕਿਸਾਨ ਹਿਤੈਸ਼ੀ ਪਾਰਟੀ ਕਹਿੰਦੇ ਹੋ, ਉਦੋਂ ਤੁਹਾਡੇ ਨਾਲ ਸ਼ੱਕ ਦੀ ਨਜ਼ਰ ਨਾਲ ਵਾਸਤਾ ਕੀਤਾ ਜਾਂਦਾ, ਰਾਬਤਾ ਕੀਤਾ ਜਾਂਦਾ? ਸਿੰਦਰ ਸਿੰਘ ਗਿੱਲ, ਕਿਸਾਨ ਤੁਹਾਨੂੰ ਅੱਜ ਨੇੜੇ ਸਮਝਦੇ ਪਏ ਜਾਂ ਨਹੀਂ ਇੰਨੇ ਮਹੀਨੇ ਬੀਤਣ ਦੇ ਬਾਅਦ? ਸਭ ਤੋਂ ਪਹਿਲਾਂ ਕੇਪੀ ਜੀ, ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਜਿਹਨੂੰ 6 ਮਹੀਨੇ ਹੋ ਗਏ ਆ, ਉਸ ਜੋਸ਼ ਨੂੰ, ਜਜ਼ਬੇ ਨੂੰ ਜਿਹੜੇ ਜਥੇਬੰਦੀਆਂ ਸਾਰੀ ਇਕੱਠੀਆਂ ਬੈਠੀਆਂ, ਜਿਹੜੇ ਲੋਕ ਉੱਥੇ ਬੈਠੇ ਉਹਨਾਂ ਨੂੰ ਸੈਲਿਊਟ ਹੈ। ਜਿਹੜੀ ਉਹਨਾਂ ਨੇ ਕਾਲ ਦਿੱਤੀ ਹੈ ਕਾਲੇ ਝੰਡੇ ਲਾਉਣ ਦੀ, ਜਾਂ ਸਾਰੇ ਦੇਖੋ, ਸਿੰਬੋਲਿਕਲੀ ਇੱਕ ਸੈਂਟਰ ਗੌਰਮੈਂਟ ਨੂੰ ਦਿਖਾਉਣ ਦਾ ਜ਼ਰੀਆ ਹੈ ਵੀ ਜਿਹੜੇ ਬੈਕ ਹੋਮ ਸਾਡੇ ਸੋਲਜਰਸ ਜਾਂ ਸਾਡੀਆਂ ਮਾਵਾਂ ਭੈਣਾਂ ਰਿਸ਼ਤੇਦਾਰ ਜਿਹੜੇ ਵੀ ਨੇ ਉਹ ਬੈਕ ਹੋਮ ਸਾਡੀ ਸਪੋਰਟ 'ਤੇ ਨੇ। ਇੱਕ ਸਿੰਬੋਲਿਕਲੀ ਸੈਂਟਰਲ ਗੌਰਮੈਂਟ ਨੂੰ ਦਿਖਾਉਣ ਦਾ ਇੱਕ ਨਜ਼ਰੀਆ ਜੇ ਉਹ ਸਮਝ ਜਾਣ, ਕਿਉਂਕਿ ਜਿਵੇਂ ਸੈਂਟਰ ਗੌਰਮੈਂਟ ਨੇ ਸ਼ਰਤਾਂ ਰੱਖਣ ਦੀ ਕੋਸ਼ਿਸ਼ ਕੀਤੀ ਹੈ ਹੁਣ ਵੀ ਟਾਕਸ ਉਦੋਂ ਹੀ ਹੋਣਗੀਆਂ ਜੇ ਤੁਸੀਂ ਇਹ ਸ਼ਰਤ ਜਾਓ ਸ਼ਰਤਾਂ। ਸੋ ਇਹ ਸਿੰਬੋਲਿਕਲੀ ਬੜੀ ਅੱਛੀ ਚੀਜ਼ ਹੈ, ਇਹਨੂੰ ਅਸੀਂ ਸਪੋਰਟ ਵੀ ਕਰਦੇ ਹਾਂ ਇਹਦੇ ਹਾਂ 'ਚ ਵੀ ਹਾਂ। ਅਤੇ ਬਾਕੀ ਜਿਹੜੀ ਤੁਸੀਂ ਸ਼ੱਕ ਦੀ ਗੱਲ ਕੀਤੀ ਇਹਦਾ ਤੁਹਾਨੂੰ ਮੈਂ ਕੀ ਜਵਾਬ ਦੇਵਾਂ, ਸਿਆਸੀ ਗੱਲਾਂ ਦਾ ਸਿਆਸੀ ਜਵਾਬ ਹੁੰਦਾ ਹੈ ਦੇ ਦਿਓ ਕੋਈ ਵੀ, ਜਿਹੜਾ ਆਪਣਾ, ਜਿਹੜਾ ਕੋਈ ਆਪਣਾ ਹੁੰਦਾ ਉਹਨੂੰ ਆਪਾਂ ਨੂੰ ਕੋਈ ਦਿਲੋਂ ਮੂੰਹ ਜ਼ਬਾਨੀ ਕਹਿ ਕੇ ਕੋਈ ਆਪਣਾ ਬੰਨੀ ਹੋ ਜਾਂਦਾ, ਇਹ ਕਈ ਸਾਲਾਂ ਦੇ ਸਦੀਆਂ ਦੇ ਰਿਸ਼ਤੇ ਹੁੰਦੇ ਆ। ਸਾਨੂੰ ਵੀ 100 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਕਿਸਾਨਾਂ ਦੇ ਹਾਂ ਦਾ ਨਾਰਾ ਮਾਰ ਕੇ ਹੀ ਲੋਕਾਂ ਨੇ ਸਾਨੂੰ ਹਮੇਸ਼ਾ ਸੇਵਾ ਦਾ ਮੌਕਾ ਦਿੱਤਾ। ਧਰਨੇ 'ਚ ਉੱਥੇ ਧਰਨੇ 'ਚ ਕੌਣ ਬੈਠੇ ਆ? ਅਕਾਲੀ ਬੈਠੇ ਆ, ਕਾਂਗਰਸੀ ਬੈਠੇ ਆ, ਆਮ ਆਦਮੀ ਪਾਰਟੀ ਵਾਲੇ ਬੈਠੇ ਆ, ਕੌਣ ਬੈਠੇ ਉੱਥੇ? ਪੰਜਾਬੀ ਬੈਠਿਆ ਜੀ ਉੱਥੇ ਸਾਰਾ। ਇਹਦੇ 'ਚ ਕੋਈ ਰਾਜਨੀਤਿਕ ਲਾਹ ਲੈਣਾ ਚਾਹੀਦਾ ਸਾਰੇ ਅਸੀਂ ਨਹੀਂ। ਅੱਗੇ ਤੁਸੀਂ ਕਹਿੰਦੇ ਨਾ 60-70% ਅਕਾਲੀ ਬੈਠਾ ਉੱਥੇ, ਅੱਗੇ ਤੁਸੀਂ ਕਹਿੰਦੇ 60-70% ਅਕਾਲੀ ਬੈਠਾ ਉੱਥੇ, ਮੈਂ ਤਾਂ ਸਵਾਲ ਕੀਤਾ। ਉੱਥੇ ਕੇਪੀ ਜੀ ਸਾਰੇ ਕਿਸਾਨੀ ਝੰਡੇ ਦੇ ਨੀਚੇ ਬੈਠੇ ਨੇ, ਉੱਥੇ ਕੋਈ ਰਾਜਨੀਤਿਕ ਤੌਰ ਤੇ ਨਹੀਂ ਕੋਈ ਬੈਠਾ। ਐਂਡ ਜੇ ਕਿਸੇ ਨੇ ਉਸ ਮੁਹਿੰਮ ਦੇ ਵਿੱਚੋਂ ਰਾਜਨੀਤਿਕ ਲਾਹਾ ਵੀ ਲੈਣਾ ਨਾ, ਉਹ ਵੀ ਨਹੀਂ ਮਿਲਣਾ। ਸਿੰਦਰ ਸਿੰਘ ਗਿੱਲ, ਤੁਸੀਂ ਕਿਸਾਨਾਂ ਦੀ ਸਭ ਤੋਂ ਵੱਡੀ ਖੇਤਰੀ ਪਾਰਟੀ ਮੰਨਦੇ ਹੋ ਆਪਦੇ ਆਪ ਨੂੰ, ਜਿਹੜੇ ਇਹ 12 ਧਿਰਾਂ ਦੀ ਗੱਲ ਕਰਦੇ ਪਏ ਪ੍ਰੋਫੈਸਰ ਮਨਜੀਤ ਸਿੰਘ, ਉਹਨਾਂ ਧਿਰਾਂ ਵਿੱਚ ਤੁਹਾਡਾ ਨਾਂ ਸ਼ਾਮਲ ਹੋਣਾ, ਫਿਰ ਇੱਕ ਤੁਸੀਂ ਸਾਂਝਾ ਪਲੇਟਫਾਰਮ ਨਾ ਬਣਾ ਸਕਣਾ ਦੇਸ਼ ਪੱਧਰ ਤੇ, ਅਕਾਲੀ ਦਲ ਦੀ ਇਹ ਕਮਜ਼ੋਰੀ ਮੰਨਿਆ ਜਾਵੇ ਇਸ ਨੂੰ? ਦੇਖੋ, ਮੈਂ ਇਹਦੇ 'ਤੇ ਟਿੱਪਣੀ ਨਹੀਂ ਕਰਨੀ, ਜਿੰਨੀ ਦੇਰ ਤੱਕ ਕੋਈ ਕਲੈਰੀਫਿਕੇਸ਼ਨ ਨਹੀਂ ਹੁੰਦੀ ਮੈਂ ਇਹਦੇ 'ਤੇ ਟਿੱਪਣੀ ਨਹੀਂ ਕਰ ਸਕਦਾ। ਇਹਦਾ ਜਵਾਬ ਮੇਰੇ ਕੋਲ ਨਹੀਂ ਦੇ ਹੋਣਾ ਇਸ ਵੇਲੇ ਤੁਹਾਨੂੰ, ਇਹ ਤੁਹਾਨੂੰ ਪਾਰਟੀ ਪ੍ਰੈਜ਼ੀਡੈਂਟ ਲੈਵਲ 'ਤੇ ਜਾਂ ਉਹਨਾਂ ਨੂੰ ਪੁੱਛਿਓ। ਪ੍ਰੋਫੈਸਰ ਮਨਜੀਤ ਸਿੰਘ, ਅਕਾਲੀ ਦਲ ਦੀ ਮਜਬੂਰੀ ਹੈ ਜਾਂ ਅਕਾਲੀ ਦਲ ਦੀ ਕਮਜ਼ੋਰੀ ਹੈ ਕਿ ਅਕਾਲੀ ਦਲ ਉਸ ਪੱਧਰ 'ਤੇ ਨਹੀਂ ਜਾ ਸਕਿਆ ਜਿਸ ਤਰੀਕੇ ਨਾਲ ਅਕਾਲੀ ਦਲ ਪਹਿਲੀ ਧਿਰਾ ਜਿਹਨੇ ਅਸਤੀਫਾ ਦਿੱਤਾ ਸੀਗਾ, ਕਿ ਉਹ ਅਸਤੀਫੇ ਨੂੰ ਵੀ ਅਸੀਂ ਸ਼ੱਕ ਦੀ ਨਜ਼ਰ ਨਾਲ ਦੇਖੀਏ? ਨਹੀਂ, ਉਹ ਤਾਂ ਚਲੋ ਹੁਣ ਸ਼ੱਕ ਚੱਲਦਾ ਹੀ ਰਹਿੰਦਾ ਪੋਲਿਟਿਕਸ ਵਿੱਚ, ਕੋਈ ਪਤਾ ਨਹੀਂ ਲੱਗਦਾ ਹੈ, ਪਰ ਮੇਰਾ ਖਿਆਲ ਹਾਲ ਦੀ ਘੜੀ 'ਤੇ ਕੋਈ ਸ਼ੱਕ ਦੀ ਨਿਗਾਹ ਦੀ ਬਹੁਤੀ ਲੋੜ ਨਹੀਂ ਹੈਗੀ। ਤੁਹਾਨੂੰ ਯਾਦ ਹੋਣਾ ਆ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਨਿਕਲੇ ਸੀ ਅਤੇ ਸੁਖਬੀਰ ਸਿੰਘ ਬਾਦਲ ਦਾ, ਪ੍ਰਧਾਨ ਜੀ ਦਾ, ਇਹ ਇੱਕ ਬਿਆਨ ਸੀ ਕਿ ਅਸੀਂ ਹੁਣ ਨਿਕਲ ਪਏ ਹਾਂ ਸਿਰ 'ਤੇ ਖੱਫਣ ਬੰਨ੍ਹ ਕੇ, ਅਤੇ ਅਸੀਂ ਰੀਜਨਲ ਪਾਰਟੀਆਂ ਨੂੰ
ऑर्गेनाइज करांगे, एक प्लेटफॉर्म खड़ा करांगे और इस जिहड़ी फाशीवादी ताकतां दिल्ली च बैठगियां आ असीं इन्हां नूं उखाड़ के सुट्टांगे। यानी वो पुराना अकाली दल जिहड़ा किसे वेले रीजनल आइडेंटिटी संघी ढांचे दी गल करदा, हाँ रीजनल आइडेंटिटी दीआं गल्लां, खुदमुख्तियारी दी गल करदा, खुदमुख्तियारी दीआं आनंदपुर साहब दा मता सारा कुछ आ उहदे च उधर नूं मतलब लगा सी। फिर असीं बड़ी देर पुछदे रहे भी वह कदों चलना आ, गड्डी दे विच कोई टायर पंचर आ, की गल आ, क्यों नहीं चलते, ओदा सानू अजे तक जवाब नहीं मिलिया। असी इन्हां दे मित्रां नू कई बारी पुछ चुके हां भी सानू तो बड़ा जोश आया सी उदों, ये तीन क महीने पहलां दी गल है, थोड़ी गल नहीं है, पुरानी गल है काफ़ी, मर मुड़ के वह चले नहीं। आ हुण हुण तो बाद बाहर हुण तो सानू होर भी हैरानी हुई है कि इहदे विच की बिल्कुल तुहाडी जिहड़ी गल है कि इहो जी गलत नहीं कि बीजेपी नू नाराज़ नहीं करना कि जे एड्डी वड्डे तुसीं हजूम च कट्ठ च वड्डे वड्डे जिथे शिवसेना भी जिहड़ी उहनां दे किसे वेले नाल सी उह शामिल हो गई। प्रसमन जी से मेरा अगला सवाल यह सीगा, हाँ ਵੀ ਉਹ ਵੀ ਸ਼ਾਮਲ ਹੋ ਗਏ, ਮੈਂ ਤਾਂ ਬੀਜੇਪੀ ਨੂੰ ਵੀ ਸੱਦਿਆ ਸੀ ਅੱਜ, ਨਹੀਂ ਆਏ ਉਹ, ਹਾਂ ਵੀ ਤੁਸੀਂ ਕਿਉਂ ਨਹੀਂ ਸ਼ਾਮਲ ਹੋਏ, ਤੁਸੀਂ ਤੇ ਬਿਲਕੁਲ ਹੀ ਰੀਜਨਲ ਪਾਰਟੀ ਹੋ, ਉਹ ਤੇ ਹੈ ਹੀ ਉਹਨਾਂ ਦੀ ਬਿਲਕੁਲ ਇੱਕੋ ਹੀ ਏਜੰਡਾ ਆ, ਸ਼ਿਵ ਸੈਨਾ ਦਾ ਤੇ ਬੀਜੇਪੀ ਦਾ ਤੇ ਆਰਐਸਐਸ ਦਾ ਕੋਈ ਬਹੁਤਾ ਫਰਕ ਹੀ ਨਹੀਂ ਹੈ, ਉਹਦੇ ਬਾਵਜੂਦ ਵੀ ਉਹਨਾਂ ਦੇ ਵਿਰੁੱਧ ਸ਼ਾਮਲ ਹੋਏ ਆ, ਵੀ ਆਪਾਂ ਕਿਉਂ ਨਹੀਂ ਹੋਏ ਸ਼ਾਮਲ। ਇਸੇ ਤਰੀਕੇ ਨਾਲ ਕੇਜਰੀਵਾਲ ਸਾਹਿਬ ਨੂੰ ਵੀ, ਕਿਉਂਕਿ ਹੁਣ ਇਲੈਕਸ਼ਨ ਆ, ਉਹਨਾਂ ਨੂੰ ਵੀ ਕੋਈ ਨਾ ਕੋਈ ਪਿਉਂਤੜਾ ਰੱਖਣਾ ਚਾਹੀਦਾ ਕਿ ਉਹ ਵੀ ਉੱਥੇ ਪੰਗਾ ਨਹੀਂ ਲੈਣਾ ਚਾਹੁੰਦੇ ਅਮਿਤ ਸ਼ਾਹ ਦੇ ਨਾਲ। ਇਹ ਗੱਲਾਂ ਦਾ ਜਵਾਬ ਤੇ ਸਾਡੇ ਵੀਰਾਂ ਨੂੰ ਲੋਕਾਂ ਨੇ ਪੁੱਛਿਆ ਵੀ ਤੇ ਦੇਣਾ ਸਵਾਲ ਖੜਾ ਕਰ ਰਹੇ ਹੋ ਪ੍ਰਸਮਨ ਜੀ। ਸਤਿੰਦਰ ਸਿੰਘ ਗਿੱਲ, ਕੀ ਪਾਰਟੀ ਪੱਧਰ ਤੇ ਤੁਹਾਨੂੰ ਇਹ ਬਿਆਨ ਜਾਰੀ ਕਰਨਾ ਚਾਹੀਦਾ ਹੈ ਕਿ ਕਿਸਾਨ ਹਤੈਸ਼ੀ ਪਾਰਟੀ ਨੂੰ ਇਸ ਪੂਰੇ ਗੱਠਜੋੜ ਦੇ ਵਿੱਚ, ਇਸ ਪੂਰੇ ਵਿਰੋਧੀ ਧਿਰਾਂ ਦੇ ਵਿੱਚ ਕਿਉਂ ਨਹੀਂ ਰੱਖਿਆ ਗਿਆ, ਜਾਂ ਤੁਸੀਂ ਕੋਈ ਰਿਐਕਸ਼ਨ ਇਹਨਾਂ ਤੇ ਦਿੱਤਾ? ਸਰ ਸਰ ਇਹ ਤਾਂ ਚਿੱਠੀ ਲਿਖੀ ਨੂੰ ਬਹੁਤ ਦਿਨ ਹੋ ਗਏ ਸਰ। ਸਤਿੰਦਰ ਸਿੰਘ ਗਿੱਲ, ਕੇਪੀ ਜੀ, ਜਿਹੜੀਆਂ 2 ਮਹੀਨੇ ਪਿਛਲੇ ਲੰਘੇ ਆ ਨਾ ਜੀ, ਇਹ 5 ਸਟੇਟਾਂ 'ਚ ਰਹੀਆਂ ਇਲੈਕਸ਼ਨ, ਸੋ ਕੋਈ ਹਾਲਾਤ ਹੀ ਇਹੋ ਜਿਹੇ ਨਹੀਂ ਸੀ ਵੀ ਕੋਈ ਪੋਲੀਟੀਕਲ ਪਲੇਟਫਾਰਮ 'ਤੇ ਸਾਰੇ ਇਕੱਠੇ ਹੋ ਸਕਣ। ਉਹ ਤੋਂ ਬਾਅਦ ਕਰੋਨਾ ਦੀ ਜਿਹੜੀ ਸੈਕਿੰਡ ਵੇਵ ਆ ਗਈ ਹੈ, ਇਸ ਵੇਲੇ ਤੁਸੀਂ ਆਲ ਓਵਰ ਇੰਡੀਆ ਦੇਖ ਲਓ, ਪੋਲੀਟੀਕਲੀ ਤਾਂ ਕੋਈ ਐਕਟੀਵਿਟੀ ਨਹੀਂ ਐਕਟਿਵ ਹੈਗੀ, ਸਾਰੀ ਜਿਹੜੀ ਇਸ ਮਹਾਂਮਾਰੀ ਚੋਂ ਪਹਿਲਾਂ ਨਿਕਲ ਆਈ ਹੈ। ਫਿਰ ਤਾਂ ਕਿਸਾਨਾਂ ਨੂੰ ਵੀ ਸੱਦ ਲਓ ਸਰ, ਉੱਥੋਂ ਕਿਉਂ ਬਾਰਡਰ ਤੇ ਬੈਠੇ, ਉਹਨਾਂ ਨੂੰ ਵੀ ਸੱਦ ਲਓ, ਉਹਨਾਂ ਨੂੰ ਕਹਾ ਜਾਓ ਤੁਸੀਂ ਕਿਉਂ ਐਕਟੀਵਿਟੀਆਂ ਕਰੀ ਜਾਂਦੇ ਹੋ, ਉਹਨਾਂ ਨੂੰ ਵੀ ਸੱਦ ਲਓ। ਕੀ ਕਹਿ ਰਹੇ ਜੀ? ਸਤਿੰਦਰ ਸਿੰਘ ਗਿੱਲ, ਫਿਰ ਕਿਸਾਨਾਂ ਨੂੰ ਵੀ ਸੱਦ ਲਓ ਨਾ ਸਰ ਬਾਰਡਰ ਤੋਂ, ਕਿਉਂ ਬੈਠੇ ਉੱਥੇ ਉਹ, ਕਿਉਂਕਿ ਐਕਟੀਵਿਟੀ ਤਾਂ ਹੋਣੀ ਨਹੀਂ ਚਾਹੀਦੀ, ਕਰੋਨਾ ਕਾਲ ਚੱਲਦਾ ਪਿਆ। ਜਿਹੜੀ ਫੌਜਾਂ, ਜਿਹੜੇ ਫੌਜਾਂ ਫਰੰਟ ਤੇ ਜਾ ਚੁੱਕੀਆਂ ਉਹਨਾਂ ਨੂੰ ਬੈਕ ਹੋਮ ਨਹੀਂ ਸੱਦੀ ਦਾ ਹੁੰਦਾ, ਜਿਹੜੇ ਲੜਾਈ ਲੜ ਰਹੇ ਆ ਫਰੰਟ ਤੇ ਬਹਿ ਕੇ, ਉਹਨਾਂ ਨੂੰ ਅਸੀਂ ਕਿਸੇ ਇਖਤਿਆਰ ਚ ਆਖੀਏ ਵੀ ਵਾਪਸ ਆ ਜਾਓ, ਅਸੀਂ ਤੇ ਉਹਨਾਂ ਦੇ ਨਾਲ ਆ, ਉਹਨਾਂ ਦੀ ਸਪੋਰਟ ਵਿੱਚ ਆ। ਠੀਕ ਹੈ ਹਰਦੀਪ ਸਿੰਘ ਇੰਗਰਾ, ਠੀਕ ਹੈ ਸਰ, ਵਾਪਸ ਆਉਂਗਾ ਹਰਦੀਪ ਸਿੰਘ ਇੰਗਰਾ। ਹਰਦੀਪ ਸਿੰਘ ਇੰਗਰਾ, ਦਿੱਲੀ ਬਾਰਡਰ ਤੋਂ ਕਿਸਾਨਾਂ ਨੂੰ ਵਾਪਸ ਆ ਜਾਣਾ ਚਾਹੀਦਾ, ਮੈਂ ਆ ਰਿਹਾ ਸਤਿੰਦਰ ਸਿੰਘ ਗਿੱਲ, ਵਾਪਸ ਆਉਂਗਾ ਸਰ, ਗਿੱਲ ਸਾਹਿਬ ਵਾਪਸ ਆਉਂਗਾ, ਹਰਦੀਪ ਸਿੰਘ ਇੰਗਰਾ ਵਾਪਸ ਤੋਂ ਨਹੀਂ ਸੱਦਣਾ। ਠੀਕ ਹਰਦੀਪ ਸਿੰਘ ਇੰਗਰਾ, ਦਿੱਲੀ ਬਾਰਡਰ ਤੋਂ ਕਿਸਾਨਾਂ ਨੂੰ ਵਾਪਸ ਆ ਜਾਣਾ ਚਾਹੀਦਾ। ਮੇਰੇ ਆਪਦੇ ਵਿਚਾਰ ਇਹਦੇ ਬਾਰੇ ਇਹ ਹੈ ਕਿ ਉਹਨਾਂ ਨੂੰ ਉੱਥੇ ਬਹੁਤ ਹੀ ਇਤਿਆਤ ਵਰਤਣਾ ਚਾਹੀਦਾ ਹੈ। ਮਹਾਮਾਰੀ ਜਿਹੜੀ ਹੈ ਇਹ ਦੇਖੋ, ਜਿਉਂਦੇ ਰਵਾਂਗੇ ਜਗ ਜਿਉਂਦਿਆਂ ਦੇ ਵਿੱਚ, ਸਭ ਤੋਂ ਇਹ ਮੋਦੀ ਮਾਦੀ ਸਭ ਨਿਬੜ ਲਾਂਗੇ ਜੇ ਜਿਉਂਦੇ ਰਵਾਂਗੇ ਤਾਂ, ਤੇ ਜੇ ਫਰਜ਼ ਕਰ ਲਓ ਸਾਡਾ ਨੁਕਸਾਨ ਹੋ ਗਿਆ ਤੇ ਫਿਰ ਅਸੀਂ ਨਿਬੜਾਂਗੇ ਕਿੱਥੇ? ਫਿਰ ਤਾਂ ਖਬਰਾਂ ਉਹੀ ਚਾਹੁੰਦੇ ਹੁਣ ਵੀ ਆਪਾਂ ਨੂੰ ਲੋੜ ਹੀ ਨਹੀਂ ਇਹਨਾਂ ਨੂੰ ਮਾਰਨ ਦੀ। ਨਹੀਂ ਨਹੀਂ ਹਰਦੀਪ ਸਿੰਘ ਇੰਗਰਾ, ਆਪਾਂ ਕਲੀਅਰ ਕਿਉਂ ਨਹੀਂ ਹੁੰਦੇ ਇਸ ਤੇ? ਹਰਦੀਪ ਸਿੰਘ ਇੰਗਰਾ, ਤੁਸੀਂ ਨਿੱਜੀ ਵਿਚਾਰ ਤਾਂ ਦੇ ਰਹੇ ਹੋ ਸਰ। ਨਹੀਂ ਨਹੀਂ ਸਰ, ਇੱਕ ਮਿੰਟ ਸੁਣ ਤਾਂ ਲਓ ਕਿੰਗਰਾ ਸਾਹਿਬ, ਕਿੰਗਰਾ ਸਾਹਿਬ ਸਰ ਸੁਣ ਤਾਂ ਲਓ ਨਾ, ਕਿੰਗਰਾ ਸਾਹਿਬ ਸਰ ਸੁਣ ਲਓ। ਹਰਦੀਪ ਸਿੰਘ ਇੰਗਰਾ, ਕਿਸਾਨ ਉੱਥੇ ਬੈਠੇ ਆ ਬਾਰਡਰ ਤੇ, ਇੱਥੇ ਤੁਸੀਂ ਜਿਹੜੀ BKU ਏਕਤਾ ਉਗਰਾਹਾਂ ਉਹਨੂੰ ਤੁਸੀਂ ਕਹਿੰਦੇ ਹੋ ਪਟਿਆਲੇ ਧਰਨੇ ਨਹੀਂ ਕਰਨੇ ਤੁਸੀਂ, ਉੱਥੇ ਉੱਥੋਂ ਬਾਰੇ ਤੁਸੀਂ ਬੋਲਦੇ ਨੇ ਪਏ ਸਰ, ਇਹ ਡਬਲ ਲਾਈਨ ਤੁਹਾਡੀ ਲੱਗਦੀ ਪਈ ਸਰ, ਸਿੱਧਾ ਕਿਉਂ ਨਹੀਂ ਹੁੰਦੇ ਸਰ? ਸੁਣੋ, ਮੈਂ ਅੱਗੇ ਵੀ ਇੱਕ ਦਿਨ ਆਖਿਆ ਸੀ, ਮੈਂ ਹੱਥ ਜੋੜ ਕੇ ਪ੍ਰੋਫੈਸਰ ਮਨਜੀਤ ਸਿੰਘ ਨੂੰ ਵੀ ਬੇਨਤੀ ਕਰਦਾ ਤੇ ਸਾਰੇ ਕਿਸਾਨ ਆਗੂਆਂ ਨੂੰ ਵੀ, ਮਹਾਮਾਰੀ ਨੂੰ ਦੇਖਦਿਆਂ ਹੋਇਆਂ ਇਸ ਐਜੀਟੇਸ਼ਨ ਨੂੰ ਟੈਂਪਰੇਰੀ ਸਸਪੈਂਡ ਕਰ ਦੇਣਾ ਚਾਹੀਦਾ ਹੈ। ਜੇ ਤੁਹਾਨੂੰ ਜੇ ਸਾਨੂੰ ਯਕੀਨ ਹੈ ਕਿ ਸਾਰਾ ਦੇਸ਼ ਸਾਡੇ ਨਾਲ ਹੈ ਤੇ ਅਸੀਂ ਫਿਰ ਤੁਰ ਪਾਂਗੇ, ਕੋਈ ਔਖਾ ਹੈ? ਲੋਕੀ ਤਾਂ ਕਿੰਗਰਾ ਸਾਹਿਬ ਇਹਦਾ ਮਤਲਬ ਤੁਸੀਂ ਆਪਦੀ ਪਾਰਟੀ ਲਾਈਨ ਤੋਂ ਪਾਸੇ ਬਿਆਨ ਦੇ ਰਹੇ ਹੋ ਮੈਨੂੰ ਲੱਗਦਾ। ਨਹੀਂ, ਮੈਂ ਪਾਰਟੀ ਲਾਈਨ ਤੋਂ ਬਿਲਕੁਲ ਪਾਸੇ ਬਿਆਨ ਨਹੀਂ ਦੇ ਰਿਹਾ। ਮਹਾਮਾਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਪਟਿਆਲੇ ਦਾ ਧਰਨਾ ਵੀ ਤੇ ਬਾਕੀ ਵੀ ਸਾਰੀਆਂ ਰੀਕਨਸੀਡਰ ਕਰਨਾ। ਹਾਂ ਮਿਸਟਰ ਬਣਾਵਾਲੀ, ਮਿਸਟਰ ਬਣਾਵਾਲੀ, ਇੱਕ ਮਿੰਟ ਪਲੀਜ਼, ਕਿੰਗਰਾ ਸਾਹਿਬ ਵਾਪਸ ਆਉਂਗਾ। ਮਿਸਟਰ ਬਣਾਵਾਲੀ, ਮੈਂ KV ਸਿੰਘ ਜੀ ਇਹ ਕਹਿਣਾ ਚਾਹੁੰਦਾ ਕਿ ਆਪਾਂ ਕਿਸਾਨਾਂ ਵੱਲ ਉਂਗਲ ਕਰਨ ਦੀ ਬਜਾਏ ਕਿਉਂ ਨਹੀਂ ਇਹਦੀ ਜ਼ਿੰਮੇਵਾਰ ਬੈਠੇ ਕਿਉਂ ਨੇ ਉਹ? ਇਸ ਗੱਲ ਦਾ ਪ੍ਰਸ਼ਨ ਕਿਉਂ ਨਹੀਂ ਕਰਦੇ? ਬੈਠੇ ਕਿਉਂ ਨੇ? ਕਿਸ ਨੇ ਬਿਠਾਏ ਨੇ ਕਾਲੇ ਕਾਨੂੰਨ? ਕੌਣ ਲੈ ਕੇ ਆਇਆ ਗਾ ਜ਼ਿੰਮੇਵਾਰੀ? ਸਾਰੇ ਸਵਾਲ ਤਾਂ ਉਹਨਾਂ ਨੇ ਕਰਨਾ ਨੇ ਜਿਹੜੇ ਸੱਤਾ 'ਚ ਬੈਠੇ ਆ, ਜਿਹੜੇ ਸੱਤਾ 'ਚ ਬੈਠੇ ਸਵਾਲ ਉਹਨਾਂ ਨੇ ਕਰਨੇ ਨੇ ਸਰ। ਤੁਹਾਡੀ ਪਾਰਟੀ ਸਰਕਾਰ ਦਿੱਲੀ ਬੈਠੀ ਆ, ਇਹਨਾਂ ਦੀ ਪੰਜਾਬ ਬੈਠੀ ਆ, ਤੁਸੀਂ ਸਾਰੇ ਇਕੱਠੇ ਹੋ ਕੇ ਕਿਉਂ ਨਹੀਂ ਜਾਂਦੇ ਉੱਥੇ? ਜਾਓ ਖਾਂ, ਕਿਉਂ ਨਹੀਂ ਕਰਦੇ ਸਵਾਲ? ਇੱਕ ਮਿੰਟ ਮਿਸਟਰ ਕਿੰਗਰਾ ਆ ਰਿਹਾ, ਇੱਕ ਮਿੰਟ ਜੀ, KV ਸਿੰਘ ਬੋਲੋ ਬੋਲੋ ਬਣਾਵਾਲੀ ਜੀ ਬੋਲੋ। ਸਰ ਪਾਰਟੀ ਮੀਟਿੰਗ ਹੋਈ ਆ, ਅਸੀਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਕਿਹਾ ਕਿ ਜਾ ਕੇ ਮੋਦੀ ਦੇ ਘਰ ਮੂਰੇ ਧਰਨਾ ਲਾਓ, ਅਸੀਂ ਤੁਹਾਡੇ ਨਾਲ ਸਾਰੇ ਜਾਣ ਨੂੰ ਤਿਆਰ ਆ, ਇਹ ਕਿਉਂ ਨਹੀਂ ਅੱਗੇ ਲੱਗਦੇ? ਸਰ ਚੀਫ ਮਿਨਿਸਟਰ ਸਾਰੇ ਇਕੱਠੇ ਕਿਉਂ ਨਹੀਂ ਹੁੰਦੇ ਸਰ? ਤੁਸੀਂ ਆਪਦੇ ਚੀਫ ਮਿਨਿਸਟਰ ਨੂੰ ਕਹੋ ਨਾ ਸਰ, ਇੱਥੋਂ ਦੇ ਚੀਫ ਮਿਨਿਸਟਰ ਨਾਲ ਗੱਲ ਕਰਨ, ਜੇ ਇੰਨੇ ਸੁਹਿਰਦ ਹੋ ਤੁਸੀਂ ਤਾਂ ਕਿਉਂ ਨਹੀਂ ਗੱਲ ਕਰਦੇ ਆਪਸ 'ਚ? ਅਸੀਂ ਤਾਂ
ਓਪਨਲੀ ਕੇਪੀ ਜੀ ਮੀਟਿੰਗਾਂ ਦੇ ਵਿੱਚ ਸਰ ਪਾਰਟੀ ਮੀਟਿੰਗ ਸਭ ਤੋਂ ਪਹਿਲਾਂ ਅਸੀਂ ਕਿਹਾ ਕਿ ਅੱਗੇ ਲੱਗੋ ਇਸ ਮਸਲੇ 'ਚ, ਅਸੀਂ ਸਾਰੇ ਪੰਜਾਬੀ ਅਸੀਂ ਨਾਲ ਆ, ਅਸੀਂ ਨਾ ਆਮ ਆਦਮੀ ਪਾਰਟੀ ਆ ਨਾ ਅਕਾਲੀ ਨਾ ਕਾਂਗਰਸ, ਚਲੋ ਜਾ ਕੇ ਘਰ ਘੇਰ ਗਏ ਮੋਦੀ ਦਾ। ਮੈਂ ਕੋਈ ਪੁਣ ਬਣਾ ਵਾਲੀ ਜਾ ਰਿਹਾ, ਬਣਾ ਵਾਲੀ ਜਾ ਰਿਹਾ, ਆ ਰਿਹਾ ਸਰ, ਆ ਰਿਹਾ ਪ੍ਰੋਫੈਸਰ ਮਨਜੀਤ ਸਿੰਘ। ਇਹ ਇਕੱਠੇ ਕਿਉਂ ਨਹੀਂ ਹੁੰਦੇਗੇ ਸਾਰੇ? ਇਹ ਸਾਰੇ ਕਹਿੰਦੇ ਝੰਡਾ ਤਾਂ ਹੀ ਚੱਕਿਆ ਹੋਇਆ, ਇਕੱਠੇ ਇਕੱਠੇ ਝੰਡਾ ਕਿਉਂ ਨਹੀਂ ਚੱਕਦੇ? ਮੈਂ ਦੋਵਾਂ ਦਾ ਜਵਾਬ ਦਊਂਗਾ, ਬਣਾ ਵਾਲੀ ਦਾ ਵੀ, ਆ ਰਿਹਾ ਸਤਿੰਦਰ ਗਿੱਲ, ਆ ਰਿਹਾ ਕਿੰਗਰਾ ਸਾਹਿਬ ਦਾ ਵੀ। ਕਿੰਗਰਾ ਸਾਹਿਬ, ਮੈਂ ਉਹਨਾਂ ਦੀ ਇਮਾਨਦਾਰੀ 'ਤੇ ਨਹੀਂ ਸ਼ੱਕ ਕਰਦਾ, ਉਹਨਾਂ ਨੂੰ ਲੱਗਦਾ ਹੀ ਇੰਝ ਆ, ਪਰ ਕਿੰਗਰਾ ਸਾਹਿਬ ਇੱਕ ਪਾਸੇ ਕਰੋਨਾ ਨਾਲ ਘਰ ਉੱਜੜ ਰਹੇ ਆ, ਇੱਕ ਪਾਸੇ ਉਹਨਾਂ ਨੂੰ ਪੂਰਾ ਭਵਿੱਖ ਹੀ ਉੱਜੜ ਰਿਹਾ। ਕਰੋਨਾ ਦੇ ਨਾਲ ਕੁਛ ਕਰਦੇ ਜੀ ਟੱਬਰ ਸਦਾ ਲਈ ਵਿਛੋੜਾ ਦੇ ਰਹੇ ਆ, ਪਰ ਜੇ ਜ਼ਮੀਨ ਤੋਂ ਵਿਛੋੜਾ ਹੋ ਗਿਆ ਕਿਸਾਨ ਦਾ, ਉਹਨਾਂ ਨੂੰ ਲੱਗਦਾ ਸਾਡਾ ਕੋਈ ਭਵਿੱਖ ਨਹੀਂ, ਅਸੀਂ ਸਾਰੇ ਦੇ ਸਾਰੇ ਰੁੜ ਜਾਵਾਂਗੇ। ਪਿੰਡ ਇੱਕ ਵਾਰੀ ਹੱਥਾਂ ਤੋਂ ਨਿਕਲ ਗਏ, ਮੁੜ ਕੇ ਲੱਭਣੇ ਨਹੀਂ। ਆਪਾਂ ਚੰਡੀਗੜ੍ਹ ਦੇ ਵਿੱਚ 22 ਪਿੰਡ ਉੱਜੜ ਗਏ, ਜਿਹੜੇ ਉਹ ਕਿਤੇ ਲੱਭਦਾ ਨਾਲ ਸ਼ਾਨ ਪਿੰਡਾਂ ਦਾ, ਇਹ ਮੁੜ ਕੇ ਪਿੰਡ ਦਿਖਣਗੇ ਨਹੀਂ। ਉਹਨਾਂ ਦਾ ਦਰਦ ਸਮਝੋ, ਐਵੇਂ ਨਹੀਂ ਬੈਠੇ ਹੋਏ, ਉਹ ਵੀ ਸਾਡੇ ਵਾਂਗੂ ਏਸੀਆਂ 'ਚ ਰਹਿਣ ਵਾਲੇ ਆ। ਉਹ ਪੰਜਾਬ ਦੇ ਕਿਸਾਨ ਉਹੋ ਜਿਹੇ ਨਹੀਂ ਆ ਪੁਰਾਣੇ, ਜਿਹੜੇ ਜਾ ਕੇ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਸੀ, ਪਰ ਫਿਰ ਵੀ ਇਹਦੇ ਬਾਵਜੂਦ ਜਿਹੜੇ ਸੁੱਖ ਲੈਣੇ ਵੀ ਕਿਸਾਨ ਸੀ, ਉੱਥੇ ਜਾ ਕੇ ਇੰਨੇ ਚਿਰ ਦਾ ਜਿਹੜਾ ਘੱਟਾ ਮਿੱਟੀ ਖਾ ਰਹੇ ਆ, ਹਰ ਕਿਸਮ ਦੀ ਤਕਲੀਫ ਝੱਲ ਰਹੇ ਆ, ਤਾਂ ਉਹਨਾਂ ਦਾ ਤੁਸੀਂ ਦਰਦ ਸਮਝੋ। ਦੂਜੀ ਗੱਲ, ਇਹ ਕੋਈ ਬਿਊਰੋਕਰੈਟਿਕ ਸਰਕਾਰੀ ਸਰਕੂਲਰ ਆ ਗਿਆ, ਮੀਟਿੰਗ ਹੁਣ ਨਹੀਂ ਕਰਨੀ ਤਾਂ ਵੀਡੀਓ ਕਾਨਫਰੰਸ ਨਹੀਂ ਕਰ ਲਓ, ਵੀਡੀਓ ਕਾਨਫਰੰਸ ਨਹੀਂ ਕਰਨੀ ਤਾਂ 3 ਮਹੀਨੇ ਬਾਅਦ 'ਚ ਕਰ ਲਿਓ। ਇੰਝ ਮੂਵਮੈਂਟਾਂ ਨਹੀਂ, ਤੁਹਾਨੂੰ ਮੂਵਮੈਂਟਾਂ ਦਾ ਤਜਰਬਾ ਨਹੀਂ, ਸੋਰੀ ਟੂ ਸੇ, ਮੂਵਮੈਂਟਾਂ ਇੱਕੋ ਵਾਰੀ ਹੁੰਦੀਆਂ, ਲੋਕ ਸ਼ਹੀਦੀਆਂ ਪਾ ਜਾਂਦੇ ਆ, ਮਰ ਜਾਂਦੇ, ਪਿੱਛੇ ਨਹੀਂ ਹਟਦੇ। ਤੁਸੀਂ ਜੇ ਸਪੋਰਟ ਕਰ ਸਕਦੇ ਆ ਤਾਂ ਕਰੋ, ਪਰ ਤੁਸੀਂ ਇਹ ਨਾ ਗੱਲ ਦਾ ਡਰ ਪਾਓ ਕਿ ਉਹ ਜੀ ਇਉਂ ਹੋ ਜੂ ਅਤੇ ਇਉਂ ਹੋ ਜੂ ਅਤੇ ਜਿਹੜੀ ਦੂਜੀ ਗੱਲ ਮੈਂ, ਹਾਂ ਬਿਲਕੁਲ, ਇਹ ਜਿਹੜਾ ਬਣਾਉਣ ਵਾਲੀ ਦਾ ਮੈਂ ਜਵਾਬ ਦਿੰਦਾ, ਦੇਖੋ ਜੀ ਆਪੋ ਆਪਣੀ ਜਗ੍ਹਾ ਨਾ, ਤਾਂ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਇੱਥੇ ਡਟ ਕੇ ਕਿਹਾ, ਕਿੰਨੀ ਵਾਰੀ ਅਸੀਂ ਤੁਹਾਡੇ ਹੀ ਚੈਨਲਾਂ 'ਤੇ ਕਿਹਾ ਕਿ ਤੁਹਾਡੇ ਜਿੰਨੇ ਵੀ ਇੱਥੇ MLA ਹੈਗੇ, ਜੇ 2 ਨੂੰ ਛੱਡ ਕੇ 115 ਦੇ 15 ਜਾ ਕੇ 4 ਦਿਨ ਕਿਉਂ ਨਹੀਂ ਬੈਠੇ, ਇੱਥੋਂ ਵੱਡਾ ਹਜੂਮ ਲੈ ਕੇ ਕਿਉਂ ਨਹੀਂ ਇੱਕ ਵਾਰੀ ਗਏ, ਪਾਰਟੀਆਂ ਦੇ ਪੱਧਰ 'ਤੇ ਕਿਉਂ ਨਹੀਂ ਗਏ, ਜਾਣਾ ਚਾਹੀਦਾ ਸੀ। ਕੇਜਰੀਵਾਲ ਸਾਹਿਬ ਉੱਥੇ ਬਿਲਕੁਲ ਧੇਰ ਬਣ ਕੇ ਬੈਠੇ, ਅੰਦਰ ਬੈਠੇ ਹੋਏ ਆ, ਕੀ ਕਿਉਂ ਨਹੀਂ ਰਾਮਲੀਲਾ ਮੈਦਾਨ ਦੇ ਵਿੱਚ ਰੈਲੀਆਂ ਕੀਤੀਆਂ, ਕਿਉਂ ਇਹਨਾਂ ਕੋਲ 62 MLA ਹੈਗੇ ਆ, ਜੇ 5-7 ਰੈਲੀਆਂ ਉੱਥੇ ਸਾਰੇ ਦਿੱਲੀ 'ਚ ਕਰ ਦਿੰਦੇ ਤਾਂ ਜਨਵਰੀ 'ਚ ਹੀ ਕੰਮ ਹੋ ਜਾਣਾ ਸੀਗਾ, ਨਹੀਂ ਕਰਦੇ। ਇੱਥੇ ਦੇ ਜਿਹੜੇ ਇਹਨਾਂ ਦੇ ਪਾਰਟੀ ਦੇ ਮੈਂਬਰ, ਅਸੀਂ ਜੀ ਨਾਲ ਹਾਂ, ਅਸੀਂ ਜੀ ਝੰਡੇ ਵੀ ਚਲਾਵਾਂਗੇ, ਇੰਝ ਨਹੀਂ ਹੈ। ਮੈਨੂੰ ਤਾਂ ਲੱਗਦਾ ਇਹਦੇ 'ਚ ਰਾਜਨੀਤੀ ਜ਼ਿਆਦਾ ਹੈ, ਅਤੇ ਅਸਲ ਮਾਨੇ 'ਚ ਕਿਸਾਨਾਂ ਕੋਈ ਏਜੰਡਾ ਹੈਗਾ ਪਿੱਛੇ, ਕੋਈ ਏਜੰਡਾ ਹੈਗਾ ਪਿੱਛੇ ਹੈ। ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਉਸੇ ਝੰਡੇ ਦੇ ਪਿੱਛੇ ਏਜੰਡਾ ਦੇਖ ਰਹੇ ਹਾਂ ਅਸੀਂ, ਏਜੰਡਾ ਕਿਹੜਾ ਹੈਗਾ, ਕੋਈ ਸਿਆਸੀ ਏਜੰਡਾ ਜਿਹੜਾ ਪਿੱਛੇ ਤਾਂ ਨਹੀਂ ਕੰਮ ਕਰਦਾ ਪਿਆ। ਵਾਪਸ ਆ ਰਹੇ ਹਾਂ, ਕਿਉਂਕਿ ਸਵਾਲ ਵੱਡਾ, ਝੰਡਾ ਕਿਸਾਨਾਂ 'ਤੇ, ਡੰਡਾ ਸਿਆਸਤ ਨੇ ਚੁੱਕਿਆ ਹੋਇਆ ਅਤੇ ਏਜੰਡਾ ਕੋਈ ਹੋਰ ਹੈ। ਵਾਪਸ ਆ ਰਿਹਾ, ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਵੱਡਾ ਸਵਾਲ ਇੱਕੋ ਪੁੱਛ ਰਹੇ ਹੋ ਅਸੀਂ, ਪੰਜਾਬ 'ਚ ਗੱਡੇ ਕਾਲੇ ਝੰਡੇ ਦਾ ਦਿੱਲੀ ਸਿਆਸਤ ਨੂੰ ਸੁਨੇਹਾ ਕਿ ਸਿੰਦਰ ਸਿੰਘ ਗਿੱਲ ਕਿਉਂ ਨਹੀਂ ਇਕੱਠੇ ਹੋ ਪਾ ਰਹੇ? ਦੇਖੋ ਮੈਂ ਇਹਦਾ ਤੁਹਾਨੂੰ ਦੱਸ ਦਿੰਦਾ, ਥੋੜ੍ਹਾ ਪੋਲੀਟੀਕਲੀ ਆਪਾਂ ਬਿਆਨ ਨਾ ਦੇ ਕੇ ਜਿਹਨੂੰ ਸਿੱਧੇ ਤੌਰ 'ਤੇ ਦੇਖਿਆ ਜਾਏ, KP ਜੀ ਫਰਜ਼ 'ਤੇ ਬਣਦਾ ਜਾਂ ਤਾਂ CM ਸਾਹਿਬ ਆਲ ਪੋਲੀਟੀਕਲ ਪਾਰਟੀਜ਼ ਦੀ ਮੀਟਿੰਗ ਸੱਦ ਕੇ ਅਤੇ ਕਿਸਾਨ ਜਥੇਬੰਦੀਆਂ ਦੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਮੀਟਿੰਗ 'ਚ ਲੈ ਕੇ, ਜਾਂ ਇਹ ਸਾਰੇ ਇਕੱਠੇ ਹੋ ਕੇ ਜਿੱਥੇ ਕਿਸਾਨ ਜਥੇਬੰਦੀਆਂ ਮੀਟਿੰਗ ਕਰਨਾ ਚਾਹੁੰਦੀਆਂ ਉੱਥੇ ਜਾ ਕੇ ਸਾਰੇ ਪੋਲੀਟੀਕਲ ਪਾਰਟੀ ਜਿਹੜੀਆਂ ਮੇਨ ਪੰਜਾਬ ਦੇ ਨੇ ਉਹਨਾਂ ਦੇ ਲੀਡਰਸ ਉਹਨਾਂ ਨੂੰ ਮਿਲਣ ਅਤੇ ਉਹਨਾਂ ਦੇ ਨਾਲ ਬਹਿ ਕੇ ਪ੍ਰੋਗਰਾਮ ਨੂੰ ਚੌਕ ਆਊਟ ਕੀਤਾ ਜਾਏ। ਜੇ ਖੁਦਾ ਨਾ ਖਾਸਤਾ ਤੁਸੀਂ ਸਾਰੇ ਪੋਲੀਟੀਕਲ ਪਾਰਟੀ ਇਕੱਠੇ ਹੋ ਕੇ ਪ੍ਰੈਜੀਡੈਂਟ ਨੂੰ ਮਿਲਦੇ ਉੱਧਰ ਮਿਲਦੇ, ਕੋਈ ਮਾੜੀ ਗੱਲ ਨਹੀਂ, ਪਰ ਕਿਸਾਨ ਜਥੇਬੰਦੀਆਂ ਨੂੰ ਆਪਣੇ ਕੌਨਫੀਡੈਂਸ 'ਚ ਲੈ ਕੇ ਅਤੇ ਉਹਨਾਂ ਦੀ ਨੌਲੇਜ 'ਚ ਲੈ ਕੇ ਕੀਤਾ ਜਾਏ ਜੋ ਕੁਛ ਵੀ ਕੀਤਾ ਜਾਏ, ਮੇਰੀ ਤਾਂ ਆਹ ਸੋਚ ਹੈ, ਕੋਈ ਮਾੜੀ ਗੱਲ ਨਹੀਂ, ਬਹੁਤ ਅੱਛੀ ਚੀਜ਼ ਹੈ। ਸਵਾਲ ਵੀ ਤੁਹਾਡਾ ਵਾਜਬ ਹੈ ਅਤੇ ਬਣਦਾ ਵੀ ਹੈ ਵੀ ਇੱਦਾਂ ਹੋਏ। ਸਰ ਜੇ ਤੁਹਾਡੇ ਨਾਲ ਕਿਸਾਨ ਜਥੇਬੰਦੀਆਂ ਨੁਮਾਇੰਦੇ ਬਹਿ ਗਏ ਨਾ, ਫਿਰ ਤਾਂ ਸਰ ਉਹਨਾਂ ਦਾ ਜਿਹੜਾ ਵਿਰੋਧ ਪ੍ਰਦਰਸ਼ਨ ਹੈਗਾ ਤੁਸੀਂ ਲੈ ਲੈਣਾ ਸਾਰਿਆਂ ਨੇ। ਕੀ ਕਹਿ ਰਹੇ ਜੀ? ਜਿਹੜਾ ਉਹਨਾਂ ਦਾ ਰੋਸ ਪ੍ਰਦਰਸ਼ਨ ਹੈ, ਜਿਹੜਾ ਉਹਨਾਂ ਦਾ ਪ੍ਰੋਟੈਸਟ ਹੈ, ਉਹ ਤਾਂ ਉਹਦੇ ਤਾਂ ਤੁਸੀਂ ਲੱਗ ਜਾਣਾ ਫਿਰ ਅੱਗੇ ਜੇ ਕਿਸਾਨ ਤੁਹਾਡੇ ਨਾਲ ਬਹਿ ਗਏ ਤਾਂ। ਨਹੀਂ ਫਿਰ ਉਹਨਾਂ ਨੂੰ ਕੌਨਫੀਡੈਂਸ ਤੇ ਲਓਗੇ ਜੀ ਤੁਸੀਂ? ਉਹਨਾਂ ਨੂੰ ਛੱਡ ਕੇ ਉੱਥੇ ਕਿਵੇਂ ਜਾਓਗੇ? ਜਾਂ ਕੱਲ ਨੂੰ ਜੇ ਉਹੀ ਆਖਦੇ ਨੇ ਵੀ ਹੁਣ ਜਿਵੇਂ 26 ਜਨਵਰੀ ਦਾ ਇਨਸੀਡੈਂਟ ਲੈ ਲਈਏ, ਕੋਈ ਕਿਸਾਨ ਜਥੇਬੰਦੀ ਸਰ ਉਹ ਇਹ ਨਹੀਂ ਕਹਿੰਦੇ ਪਏ, ਸਿੰਦਰ ਸਿੰਘ ਗਿੱਲ, ਅਸੀਂ ਵਾਰ ਵਾਰ ਉਹਨਾਂ ਦੀ ਇੰਟਰਵਿਊ ਕਰ ਚੁੱਕੇ ਹਾਂ, ਉਹ ਕਹਿੰਦੇ ਬਾਕੀ ਬਾਰਡਰ ਖਾਲੀ ਪਏ ਦਿੱਲੀ ਦੇ, ਜੇ ਤੁਸੀਂ ਇੰਨੇ ਸਿਰ ਦਾ ਜਾ ਕੇ ਬਹਿ ਜਾਓ ਉੱਥੇ, ਕੌਣ ਰੋਕਦਾ? ਗੱਲ ਬਹਿਣ ਦੀ ਨਹੀਂ ਹੈਗੀ, ਬਹਿਣ ਦੇ ਨਾਲ ਪ੍ਰੈਸ਼ਰ ਤੇ ਬਣ ਜਾਂਦਾ, ਪਰ ਮੁੱਦੇ ਦਾ ਹੱਲ ਤੇ ਮੀਟਿੰਗਾਂ ਨਹੀਂ ਹੋਣਾ। ਇਹ ਬੈਟਰ ਇਹੀ ਆ ਵੀ ਸਾਰੇ ਪੋਲੀਟੀਕਲ, ਤੁਹਾਡਾ ਸਵਾਲ ਬਹੁਤ ਅੱਛਾ, ਜੇ ਉੱਦਾਂ ਹੋ ਜਾਏ ਤੇ ਮੇਰੇ ਬਹੁਤ ਅੱਛੀ ਗੱਲ ਹੈ, ਜੇ ਸਾਰੇ ਇਕੱਠੇ ਹੋ ਜਾਣ, ਪਰ ਉਹਨਾਂ ਨੂੰ ਕੌਨਫੀਡੈਂਸ 'ਚ ਲਿਆ ਜਾਏ ਨਾਲ। ਤੁਸੀਂ ਮੈਨੂੰ ਸਿੰਦਰ ਸਿੰਘ ਗਿੱਲ ਆਪਦੀ ਪਾਰਟੀ ਦਾ ਇੱਕ ਜਵਾਬ ਦੇ ਦਿਓ,
जे सुखबीर सिंह बादल जिस तरीके पहला ऐलान करते हैं जे तुम उस पर काम नहीं किया अंदर खाते बीजेपी नाल तुहाड़े ते इल्जाम लगते पे है जे तुम सारिया विरोधी धिरां एक मंच से कट्ठे नहीं कर सके आपदे आप नूं किसान हितैषी सब तो वड्डी जथेबंदी कहने हो पार्टी कहने हो तुम एक प्लेटफॉर्म से लियाउण लई की किया ਭਾਜੀ ਇੱਕ ਪਲੇਟਫਾਰਮ ਤੇ ਇਹਨਾਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ ਨਾ ਇਦਾਂ ਨਹੀਂ ਕੋਈ ਆਉਂਦਾ ਉਹਦਾ ਇੱਕ ਰੀਜ਼ਨ ਹੈ ਬੜਾ ਵੱਡਾ ਕਿਸੇ ਦੇ ਕਹਿਣ ਤੇ ਜਿਵੇਂ ਤੁਸੀਂ ਆਪਣੀ ਆਪਣੀ ਪਾਰਟੀ ਆਪਣੇ ਆਪਣੇ ਲੈਵਲ ਤੇ ਵਰਕਰਸ ਦੀ ਡਿਊਟੀ ਲਾ ਕੇ ਆਪਣੀ ਜ਼ਿੰਮੇਵਾਰੀ ਨਿਭਾਈ ਜਾਓ ਜਿਵੇਂ ਸਾਡਾ ਯੂਥ ਅਕਾਲੀ ਦਲ ਜ਼ਿੰਮੇਵਾਰੀ ਨਿਭਾ ਰਿਹਾ ਹੈ ਹੁਣ SGPC ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ ਸਾਡੀ ਪਾਰਟੀ ਜ਼ਿੰਮੇਵਾਰੀ ਨਿਭਾ ਰਹੀ ਹੈ ਹੁਣ ਵੱਡੇ ਪੱਧਰ ਤੇ ਸੋਚਣ ਦੀ ਜ਼ਰੂਰਤ ਹੈ ਸਿੰਦਰ ਸਿੰਘ 6 ਮਹੀਨੇ ਹੋ ਗਏ ਆ ਬਹੁਤ ਵਧੀਆ 6 ਮਹੀਨੇ ਹੋ ਗਏ ਆ ਬਸ ਸਮਝੀ ਸਿੰਘ ਰਸਮਜੀਤ ਸਿੰਘ ਪੋਲੀਟੀਕਲ ਪਾਰਟੀਆਂ ਦੀ ਮੈਨੂੰ ਸਰ ਇੱਕ ਤਾਂ ਉਹ ਸਮਝਾ ਦਿਓ ਸਰ ਇੱਕ ਤਾਂ ਤੁਸੀਂ ਇਹਨਾਂ ਦੱਸਦੇ ਪਿਓ ਕਿ ਅੰਦਰ ਖਾਤੇ ਕਿਤੇ ਬੀਜੇਪੀ ਨਾਲ ਇਹਨਾਂ ਦਾ ਤਾਲੁਕਾ ਹੈਗਾ ਤੁਸੀਂ ਆਮ ਆਦਮੀ ਪਾਰਟੀ ਬਾਰੇ ਵੀ ਕਹਿ ਰਹੇ ਹੋ ਮੇਰਾ ਸਵਾਲ ਹੈ ਬ੍ਰਸਮਜੀਤ ਸਿੰਘ ਜੇ ਇਹ ਸਾਰੀਆਂ ਧਿਰਾਂ ਇੰਨੀਆਂ ਸੁਹਿਰਦ ਹੈ ਖੇਤੀ ਕਾਨੂੰਨ ਵਾਕਈ ਗਲਤ ਹੈ ਕਿ ਹੈ ਇਹਨਾਂ ਨੂੰ ਲੱਗਦਾ ਹੈ ਕਿ ਕਿਸਾਨਾਂ ਨਾਲ ਚੱਲਣ ਦੀ ਮਜਬੂਰੀ ਹੋ ਗਿਆ ਹੋਰ ਇਸ ਤੋਂ ਇਲਾਵਾ ਕੁਛ ਨਹੀਂ ਬਿਲਕੁਲ ਉਹਦੇ ਬਗੈਰ ਇਹ ਤਾਂ EDM ਬਣ ਗਿਆ ਨਾ ਹੁਣ ਤੁਸੀਂ ਚੋਣਾਂ ਸਿਰ ਤੇ ਆਈਆਂ ਪੰਜਾਬ ਦੇ ਵਿੱਚ ਤੇ ਇਹਦੇ ਬਗੈਰ ਤੁਸੀਂ ਕਿਵੇਂ ਲੋਕਾਂ 'ਚ ਜਾਓਗੇ ਕੀ ਕਹੋਗੇ ਕਿ ਕੀ ਕੀਤਾ ਕਾਂਗਰਸ ਕੀ ਕਹੂਗੀ ਕਿ ਕੀ ਕੀ ਜਿੱਤਾਂ ਮਾਰੀਆਂ ਉਹ ਜਿਹੜੀਆਂ 86% ਉੱਪਰੋਂ ਕਹੀ ਜਾਂਦੀਆਂ ਕਿ ਅਸੀਂ ਮੰਗਾਂ ਮੰਨ ਲਈਆਂ ਧਰਾਤਲ ਤੇ ਕੀ ਦਿਖਾਉਣਗੇ ਮੈਂ ਬਹੁਤ ਮੁਸ਼ਕਲ ਆ ਇਸ ਲਈ ਉਹਦੇ ਨਾਲ ਉਹਨਾਂ ਦੇ ਹੱਕ 'ਚ ਰਹਿਣਾ ਉਹਨਾਂ ਦੇ ਹੱਕ 'ਚ ਬੋਲਣਾ ਉਹ ਤੇ ਇੱਕ ਮਜਬੂਰੀ ਉਹਨਾਂ ਦੀ ਹੈਗੀ ਆ ਔਰ ਚੰਗੀ ਗੱਲ ਹੈ ਭਾਵੇਂ ਮਜਬੂਰੀ 'ਚ ਬੋਲਣ ਪਰ ਮੈਂ ਕਹਿੰਦਾ ਜੇ ਦਿਲੋਂ ਕੁਝ ਕਰਨਾ ਹੋਵੇ ਸੱਚੀ ਮੁੱਚੀ ਉਹਨਾਂ ਦੀਆਂ ਅਚੀਵ ਮੈਂ ਸੱਚੀ ਗੱਲ ਦੱਸਦਿਆਂ ਤੁਹਾਨੂੰ KP ਸਿੰਘ ਬੋਲੋ ਪੋਲੀਟੀਕਲ ਪਾਰਟੀਆਂ ਜਿਹੜੀਆਂ ਰੂਲਿੰਗ ਖਾਸ ਕਰਕੇ ਜਿਨ੍ਹਾਂ ਨੂੰ ਹੋ ਪਿਆ ਜਾਂ ਜਿਹੜੀਆਂ ਰੂਲ ਕਰ ਰਹੀਆਂ ਉਹ ਬਿਲਕੁਲ ਨਹੀਂ ਚਾਹੁੰਦੀਆਂ ਕਿ ਕਿਸਾਨ ਇੰਨੇ ਤਕੜੇ ਹੋਣ ਕੱਲ ਨੂੰ ਉਹਨਾਂ ਨੂੰ ਪਤਾ ਕਿ ਸੱਤਾ ਉਹਨਾਂ ਕੋਲ ਪਹਿਲਾਂ ਚਲੇਗੀ ਅਜੇ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਇਹਨਾਂ ਦੀ ਇਹਨਾਂ ਦੀ ਇੱਥੇ ਹੋਰ ਜਵਾਬ ਦਿਓ ਪ੍ਰਸਮਜੀਤ ਸਿੰਘ ਕਿ ਇਹ ਜਿੰਨੇ ਵੀ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਇੱਕ ਮਿੰਟ ਮੈਂ ਸਤਿੰਦਰ ਗਿੱਲ ਆ ਰਹੇ ਹਾਂ ਜਿਹੜੇ ਵੀ ਇਹਨਾਂ ਨੇ ਇਲੈਕਸ਼ਨ 'ਚ ਜਾਣਾ ਹੈ ਕਿ ਇਹ ਚਾਹੁੰਦੇ ਆ ਕਿ ਕਿਸਾਨ 2022 ਦੀਆਂ ਇਲੈਕਸ਼ਨ ਤੱਕ ਉੱਥੇ ਬੈਠੇ ਰਹਿਣ ਇਹ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ ਦੇਖੋ ਇਹਨਾਂ ਦਾ ਤੇ ਆਈਡੀਅਲੀ ਤੇ ਚਲੋ ਮੈਂ ਹੁਣ ਇਹ ਬਹੁਤ ਵੱਡੀਆਂ ਗੱਲਾਂ ਹੋ ਜਾਣੀਆਂ ਜੇ ਮੂਵਮੈਂਟ ਚੱਲ ਰਹੀ ਹੈ ਨਾ ਸਰ ਮੂਵਮੈਂਟ ਚੱਲ ਰਹੀ ਹੈ ਬਿਲਕੁਲ ਉਹਨਾਂ ਦੇ ਹਿੱਤ ਵਿੱਚ ਇਹੀ ਹੋਊਗੀ ਕਿ ਜੇ ਉਦੋਂ ਤੱਕ ਇਹ ਟਾਲ ਮਟੋਲਾ ਜਿਹਾ ਰਹੇ ਤੇ ਉਹ ਜੇ ਸਸ਼ਕਤ ਹੋ ਕੇ ਆ ਜਾਂਦੇ ਉੱਥੇ ਜਿੱਤ ਦੇ ਨਗਾਰੇ ਲਾ ਕੇ ਆ ਜਾਂਦੇ ਇਹਨਾਂ ਲਈ ਚੁਣੌਤੀ ਹੋਊਗੀ ਉਹਨਾਂ ਦੇ ਪੋਲੀਟੀਕਲ ਰਾਜਨੀਤਿਕ ਲਈ ਉਹ ਚਾਹੁੰਦੇ ਆ ਕਿ ਉੱਥੇ ਬੈਠੇ ਰਹਿਣ ਪਰ ਇਹਨਾਂ ਦਾ ਮਸਲਾ ਹੱਲ ਨਾ ਹੋਵੇ ਦੇਖੋ ਜੇ ਕਰਾਉਣਾ ਚਾਹੁੰਦੇ ਹੋ ਤਾਂ ਕਿਉਂ ਨਾ ਕਰਾਉਣ ਮੈਂ ਤਾਂ ਪਹਿਲਾਂ ਕਹਿ ਚੁੱਕਿਆ ਠੀਕ ਸਿੰਦਰ ਸਿੰਘ ਗਿੱਲ ਰਸਮਜੀਤ ਸਿੰਘ ਝੂਠ ਕਹਿ ਰਹੇ ਆ ਦੇਖੋ ਜਿਹੜੇ ਸਿਆਸੀ ਐਨਾਲਿਸਟ ਹੁੰਦੇ ਆ ਨਾ ਜੀ ਉਹਨਾਂ ਨੇ ਤੇ ਉਹ ਗੱਲ ਕਰਨੀ ਆ ਜਿਹੜੀ ਗੱਲ ਦਾ ਸਿਆਸੀ ਬੰਦੇ ਤੇ ਇਲਜ਼ਾਮ ਲੱਗ ਸਕੇ ਜੇ ਮੈਂ ਪ੍ਰੋਫੈਸਰ ਮਨਜੀਤ ਸਿੰਘ ਉਹਨਾਂ ਦੀ ਗੱਲ ਤੇ ਜਾਵਾਂ ਫਿਰ ਤੇ ਇੱਕ ਗੱਲ ਇਹ ਵੀ ਹੋ ਸਕਦੀ ਹੈ ਵੀ ਟਕੈਤ ਸਾਹਿਬ ਜਿਨ੍ਹਾਂ ਦੇ ਕਰਕੇ ਉਹ ਮੁਹਿੰਮ ਦੁਬਾਰਾ ਰਿਵਾਈਵ ਹੋ ਗਈ ਕੀ ਯੂਪੀ ਇਲੈਕਸ਼ਨ ਵਿੱਚ ਬੀਜੇਪੀ ਵਰਤੇਗੀ ਉਹਨਾਂ ਨੂੰ ਉਹਨਾਂ ਦੇ ਆਖਣ ਤੇ ਸਮਝੌਤਾ ਹੋ ਗਿਆ ਫਿਰ ਇਹਦਾ ਜਵਾਬ ਦੇ ਦੇਣ ਪ੍ਰੋਫੈਸਰ ਸਾਹਿਬ ਫਿਰ ਮੈਂ ਆਪਣੇ ਦਾ ਜਵਾਬ ਦੇ ਦਿੰਦਾ ਨਹੀਂ ਨਹੀਂ ਟਕੈਤ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਨੇੜੇ ਆ ਜਾਂ ਬੀਜੇਪੀ ਦੇ ਨੇੜੇ ਆ ਆਪਾਂ ਇਹ ਸਵਾਲ ਕਰ ਲਈਏ ਨਾ ਪਹਿਲਾਂ ਉਸ ਤੋਂ ਬਾਅਦ ਪੁੱਛ ਲਵਾਂਗੇ ਬਾਕੀ ਕਿਉਂਕਿ ਤੁਸੀਂ ਵੀ ਸਰ ਗਾਜ਼ੀਪੁਰੀ ਗਏ ਸੀਗੇ ਉਦੋਂ ਪਹਿਲਾਂ ਤਾਂ ਰੁਕੇ ਨਹੀਂ ਤੁਸੀਂ ਵੀ ਸਿਆਸੀ ਬੰਦੇ ਨੂੰ ਕਟਹਿਰੇ 'ਚ ਖੜਾ ਕਰ ਦੇਣਾ ਬਹੁਤ ਸੌਖਾ ਹੈ ਪਰ ਜਿਹੜੇ ਪੋਲੀਟੀਕਲ ਐਕਸਪਰਟਸ ਹੁੰਦੇ ਨੇ ਉਹਨਾਂ ਨੇ ਵੀ ਆਪਣਾ ਕੋਈ ਨਾ ਕੋਈ ਕਹਾਣੀ ਇੱਧਰ ਉੱਧਰ ਜੋੜ ਚਲੋ ਮੈਂ ਪੁੱਛ ਲੈਣਾ ਪ੍ਰਸਮਜੀਤ ਸਿੰਘ ਨੂੰ ਪੁੱਛ ਲੈਣਾ ਟਕੈਤ ਸਾਹਿਬ ਤੁਹਾਡੇ ਨੇੜੇ ਆ ਬੀਜੇਪੀ ਦੇ ਨੇੜੇ ਆ ਗਿੱਲ ਸਾਹਿਬ ਟਕੈਤ ਸਾਹਿਬ ਤੁਹਾਡੇ ਨੇੜੇ ਆ ਜਾਂ ਬੀਜੇਪੀ ਦੇ ਨੇੜੇ ਆ ਗਿੱਲ ਸਾਹਿਬ ਜੇ ਤਾਂ ਮੇਰੇ ਸਵਾਲ ਦਾ ਜਵਾਬ ਦੇ ਦਿਓ ਨਾ ਪਹਿਲਾਂ ਟਕੈਤ ਇੱਕ ਮਿੰਟ ਪਲੀਜ਼ ਗਿੱਲ ਸਾਹਿਬ ਸਰ ਸਵਾਲ ਸੁਣ ਲਓ ਟਕੈਤ ਸਾਹਿਬ ਨੂੰ ਯੂਪੀ 'ਚ ਵਰਤ ਸਕਦੀ ਗਿੱਲ ਸਾਹਿਬ ਸਵਾਲ ਸੁਣ ਲਓ ਮੈਂ ਪ੍ਰਸਮਜੀਤ ਸਿੰਘ ਤੋਂ ਪੁੱਛ ਲੈਣਾ ਟਕੈਤ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਨੇੜੇ ਆ ਜਾਂ ਬੀਜੇਪੀ ਦੇ ਨੇੜੇ ਤੁਸੀਂ ਮੈਨੂੰ ਪੁੱਛਿਆ ਨਹੀਂ ਅਕਾਲੀ ਦਲ ਬੀਜੇਪੀ ਦੀ ਤੁਸੀਂ ਸਵਾਲ ਹੀ ਨਹੀਂ ਕੀਤਾ ਇਹਨਾਂ ਨੇ ਸਵਾਲ ਤੇ ਇਹ ਕੀਤਾ ਸੀ ਸਰ ਮੈਂ ਤੁਹਾਨੂੰ ਸਵਾਲ ਕਰ ਰਿਹਾ ਨਾ ਹੁਣ ਪ੍ਰਸਮਜੀਤ ਸਿੰਘ ਤੋਂ ਮੈਂ ਪੁੱਛ ਲੂੰਗਾ ਸਿੰਦਰ ਸਿੰਘ ਗਿੱਲ ਕਿ ਤੁਹਾਡੇ ਕੋਲ ਜਵਾਬ ਨਹੀਂ ਹੈਗਾ ਟਕੈਤ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਨੇੜੇ ਆ ਜਾਂ ਬੀਜੇਪੀ ਦੇ ਨੇੜੇ ਆ ਇਹ ਤੇ ਟਕੈਤ ਸਾਹਿਬ ਨੂੰ ਪੁੱਛੋ ਮੈਨੂੰ ਤੋਂ ਕਿਵੇਂ ਪੁੱਛ ਸਕਦੇ ਹੋ ਜਿਹੜੇ ਨੇੜੇ ਉਹ ਤਾਂ ਉਹਨੂੰ ਪੁੱਛੋਗੇ ਨਾ ਤੁਹਾਡੀ ਪਾਰਟੀ ਦੇ ਨੇੜੇ ਹੈ ਟਕੈਤ ਸਾਹਿਬ ਜਾਂ ਨਹੀਂ ਅਸੀਂ ਸਤਿਕਾਰ ਕਰਦੇ ਹਾਂ ਬਹੁਤ ਜ਼ਿਆਦਾ ਉਹਨਾਂ ਦਾ ਚਲੋ ਠੀਕ ਹੈ ਪ੍ਰਸਮਜੀਤ ਸਿੰਘ ਇਹ ਕਹਿ ਰਹੇ ਆ ਕਿ ਟਕੈਤ ਸਾਹਿਬ ਨੂੰ ਯੂਪੀ ਇਲੈਕਸ਼ਨ ਵਿੱਚ ਵਰਤਿਆ ਜਾ ਸਕਦਾ ਬੀਜੇਪੀ ਵੱਲੋਂ ਨਹੀਂ ਸਵਾਲ ਨਹੀਂ ਹੁੰਦਾ ਉਹ ਤਾਂ ਛਰੇਆਮ ਉਹਨਾਂ ਨੇ ਕਲਕੱਤੇ ਜਾ ਕੇ ਵੀ ਕਿਹਾ ਸਾਰੀਆਂ ਰੈਲੀਆਂ 'ਚ ਦੇਸ਼ ਦੇ ਵਿੱਚ ਕਹਿੰਦੇ ਫਿਰਦੇ ਆ ਦਾ ਜਵਾਬ ਨਹੀਂ ਹੈ ਫਿਰ ਤੁਸੀਂ ਇਹ ਕਿਵੇਂ ਸੋਚ ਸਕਦੇ ਹੋ ਵੀ ਜਥੇਬੰਦੀਆਂ ਸਾਡੀ ਇਹ ਸੋਚ ਆ ਵੀ ਇਲੈਕਸ਼ਨ ਤੱਕ ਉੱਥੇ ਹੀ ਰਹਿਣ ਉਹ ਸਾਰ ਮੈਂ ਸਤਿੰਦਰ ਜੀ ਸੁਣ ਲਓ ਟਕੈਤ ਸਾਹਿਬ ਕਹਿੰਦੇ ਕਿ ਪਿਛਲੀ ਵਾਰੀ ਅਸੀਂ ਬੀਜੇਪੀ ਦੀ ਡਟ ਕੇ ਸਪੋਰਟ ਕੀਤੀ ਉਹਦੇ 'ਚ ਬਹੁਤ ਕੁਝ ਕਮਿਊਨਲ ਤੌਰ 'ਤੇ ਉਹ ਵਰਤੇ ਵੀ ਗਏ ਇਹ ਸਾਰਿਆਂ ਨੂੰ ਪਤਾ ਉਹ ਖੁਦ ਕਹਿੰਦੇ ਕਿ ਅਸੀਂ ਤਾਂ ਇਹਨਾਂ ਨੂੰ ਲੈ ਕੇ ਆਏ ਅਸੀਂ ਤਾਂ ਪਛਤਾਉਂਦੇ ਹਾਂ ਪਰ ਅਸੀਂ ਐਤਕੀ ਇਹਨਾਂ ਨੂੰ ਲੋਹੇ ਦੇ ਚਣੇ 'ਚ ਮਾਵਾਂਗੇ ਬੀਜੇਪੀ ਨੂੰ ਉਹ ਤਾਂ ਤਿਆਰੀ ਕਰੀ ਬੈਠੇ ਠੀਕ ਹੈ ਬਨਾਵਾਲੀ ਜੀ ਪ੍ਰਸਮਜੀਤ ਸਿੰਘ ਨੇ ਜਿਹੜੀ ਗੱਲ ਕਹੀ ਹੈ ਕਿ ਸਿਆਸਤ ਨਹੀਂ ਚਾਹੁੰਦੀ ਕਿ ਅੰਦੋਲਨ ਖਤਮ ਹੋਵੇ ਟਾਲਮਟੋਲਾ ਹੁੰਦਾ ਰਹੇ 2022 ਲੰਘ ਜਾਵੇ ਫਿਰ ਅੱਗੇ ਦੇਖਾਂਗੇ
जे प्रोफेसर मनजीत सिंह जी नूं लगता इन्हां दी परसनल सोच हो सकती है कि पर जिहड़े काले कानून है देश लई मारूगा, किसानां लई मारूगा, मजदूरां लई व्यापारियां लई मारूगा, पर असीं इह कहिंदे आंगे कि साडे वल तां जित के आ जाण, आ के इलैक्शन लड़ लैण, जे लोकां ने फैसला करना, लोकां दे हत्थ ताकत हैगी, लोकां ने वेखणा कि किहड़ा साडा भला कर सकदा गा, लोकतंत्र दे विच सब नूं हक हैगा, इह आउण जी सदके असीं तां कहिंदे आउण सारा नूं हक हैगा, कोई किसे नूं रोक नहीं सकदा। मेरा मतलब बिल्कुल बणा वाली जी नहीं कि उह पार्टी बणाउणगे जां पोलिटिक्स जाणगे, सत्ता दा अज देखो हिसार दे विच उहनां दे 100 बंदिआं ने केस बणाया, उहनां ने चीफ मिनिस्टर दे उत्ते प्रोटेस्ट कीता सीगा, अगले दिन हुण उहनां नूं दुबारा वापस लैने पए नहीं सारे सारे केस। इस वेले रिट जिहड़ी चलदी है उह किसानां दी चलदी है, जे तो पोलिटिकल पार्टियां डरदियां कि साडे तो सूत्र नहीं आउणे। ठीक ठीक हरदीप सिंह किंगरा मैं बोलो बोलो बना वाली जी बोलो बोलो मैं केवी सिंह जी यह कहना चाहिए चाहे हिसार दे विच सी उत्थे तुसी किवें कह सकदे किसान उत्थे सारियां पार्टियां दे किसान ही जांदे ने कि किसानां दे हित नहीं कट्टे हुंदे ने। ठीक ठीक मैं नहीं सहमत। चलो ठीक है गल साहब, गल साहब ठीक ठीक है। हरदीप सिंह किंगरा प्रसन्न मनजीत सिंह कह रहे हैं कि 2022 तक किसान उत्थे बैठे रहन, सियासत चाहुंदी है टालम टोला हुंदा रहे, मसले हल ना होवे ते इधर वोटां पै जाण, उस तों बाद देखांगे अगे की करना। केपी किसान अंदोलन इन्ना लंबा चल गया पंजाब दे विच की भारत दे विच भी, प्रोफेसर मनजीत सिंह नूं पुछ लो इन्हां ने, इन्हां दी एजिटेशन च उमर लंघी है, कोई एजिटेशन इन्नी नवीं घट ही चली है भारत दे विच सवाए अपनी आजादी की लड़ाई तो। ठीक है, सो यह जिहड़ी एजिटेशन इन्नी नवीं चल गई है, हुण तुहाडे टीवी ते बैठ के जां अड अड चैनलां ते बैठ के किसान की चाहुंदे है, की सियासत है, की मोदी करेगा, की बीजेपी करेगी, ਇਹਦੀ ਚਰਚਾ ਕਰਨਾ ਆਪਦਾ ਸਮਾਂ ਵੀ ਨਸ਼ਟ ਕਰਨਾ ਹੈ ਤੇ ਤੁਹਾਡੀਆਂ ਚੈਨਲਾਂ ਦਾ ਸਮਾਂ ਵੀ ਨਸ਼ਟ ਕਰਨਾ। ਕੇਂਦਰ ਸਾਹਿਬ ਨਹੀਂ ਨਸ਼ਟ ਹੋ ਰਿਹਾ ਸਰ, ਨਹੀਂ ਨਸ਼ਟ ਹੋ ਰਿਹਾ ਸਰ, ਪੋਲੀਟੀਕਲ ਪਾਰਟੀ ਦਾ ਏਜੰਡਾ ਕਲੀਅਰ ਹੋ ਰਿਹਾ ਸਰ ਇੱਥੇ। ਮੈਂ ਤੁਹਾਨੂੰ ਦੱਸਦਾ ਕਿਸੇ ਪੋਲੀਟੀਕਲ ਪਾਰਟੀ ਦਾ ਏਜੰਡਾ ਜਿਹੜਾ ਉਹ ਧੂੜ ਚੁੱਟ ਗਿਆ, ਨਾ ਕਾਂਗਰਸ ਦਾ ਰਿਹਾ, ਨਾ ਅਕਾਲੀ ਦਲ ਦਾ ਰਿਹਾ, ਨਾ ਆਮ ਆਦਮੀ ਪਾਰਟੀ ਦਾ ਰਿਹਾ, ਨਾ ਕਿਸੇ ਹੋਰ ਦਾ ਰਿਹਾ। ਬੀਜੇਪੀ ਸੁਈਸਾਈਡਲ ਮੂਵ ਦੇ ਉੱਤੇ ਚੱਲੀ ਹੋਈ ਹੈ, ਠੀਕ ਹੈ, ਔਰ ਉਹ ਸੁਈਸਾਈਡਲ ਮੂਵ ਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਪੋਲੀਟੀਕਲ ਏਜੰਡਾ ਹੈ ਉਹਨਾਂ ਦਾ, ਉਹ ਸਮਝਣ ਦੀ ਕੋਸ਼ਿਸ਼। ਤੁਹਾਡਾ ਤਾਂ ਨਹੀਂ ਕੋਈ ਹੈਗਾ, ਤੇ ਤੁਸੀਂ ਦੱਸੋ, ਤੁਸੀਂ ਦੱਸੋ ਸਭ ਤੋਂ ਵੱਧ ਨੁਕਸਾਨ ਇੱਥੇ ਬੀਜੇਪੀ ਪਾਰਟੀ ਦਾ ਹੋ ਰਿਹਾ ਹੈ, ਔਰ ਸਭ ਤੋਂ ਵੱਧ ਨੁਕਸਾਨ ਮੋਦੀ ਦਾ ਹੋ ਰਿਹਾ, ਔਰ ਮੋਦੀ ਸਭ ਤੋਂ ਵੱਧ ਨੁਕਸਾਨ ਬੀਜੇਪੀ ਦਾ ਕਰ ਰਿਹਾ, ਪਰ ਬੀਜੇਪੀ ਫਿਰ ਵੀ ਚੁੱਪ ਹੈ। ਕਦੇ ਸੋਚਿਆ ਕਿਸੇ ਪੋਲੀਟੀਕਲ ਐਨਾਲਿਸਟ ਨੇ ਇਹਦੇ ਪਿੱਛੇ ਕੀ ਏਜੰਡਾ? ਠੀਕ ਠੀਕ ਹੈ, ਚਲੋ ਮੈਂ ਇਹ ਸਵਾਲ ਵੀ ਲੈ ਲੈਣਾ ਸਰ। ਪਾਰਟੀ ਆਪਦਾ ਐਡਾ ਵੱਡਾ ਆਪਦਾ ਨੁਕਸਾਨ ਕੋਈ ਪੋਲੀਟੀਕਲ ਪਾਰਟੀ ਕਿਉਂ ਕਰਾ ਰਹੀ ਹੈ? ਠੀਕ ਠੀਕ ਹੈ, ਇਹਦੇ ਪਿੱਛੇ ਵੀ ਏਜੰਡਾ ਹੈ। ਇਹਦੇ ਪਿੱਛੇ ਕਿਹੜਾ ਏਜੰਡਾ ਬ੍ਰਸਮ ਜੀ? ਦੇਖੋ ਜੀ, ਉਹਨਾਂ ਦਾ ਪਿੱਛੇ ਏਜੰਡਾ ਹੈ ਕਿ ਉਹਨਾਂ ਨੇ ਬਾਕੀ ਸਟੇਟਾਂ ਦੇ ਵਿੱਚ ਜਿਹੜੀਆਂ ਕੰਸੋਲੀਡੇਟ ਕਰਨੀਆਂ ਵੋਟਾਂ ਧਰਮ ਦੇ ਬੇਸ ਤੇ ਉੱਤੇ, ਉਹਨਾਂ ਨੇ ਨਹੀਂ ਕਿਸਾਨਾਂ ਦੇ ਬੇਸ ਤੇ। ਅੱਛਾ ਜੀ, ਅੱਛਾ ਜੀ, ਅੱਛਾ, ਇਹ ਤੇ ਕਿੰਗਰਾ ਜੀ ਹੋਣਾ ਹੀ ਸੀਗਾ ਪਹਿਲੇ ਦਿਨ ਤੋਂ ਹੀ, ਜਿਉਂ ਜੰਮੇ ਬੋਦੀਆਂ ਲੰਮੇ, ਕਿ ਜਦੋਂ ਇਹ ਮੋਦੀ ਮੋਦੀ ਕਰਦੇ ਸੀ ਬੀਜੇਪੀ ਬੀਜੇਪੀ ਨਹੀਂ ਸੀ ਕਰਦੇ, ਤੇ ਅਸੀਂ ਇਹਨੂੰ ਬੀਜੇਪੀ ਤੋਂ ਵੱਧ ਬੀਜੇਪੀ ਦਾ ਨੁਕਸਾਨ ਕਰ ਰਹੇ ਨੇ ਮੋਦੀ ਸਭ ਤੋਂ ਵੱਧ। ਇੱਕ ਮਿੰਟ ਅਸੀਂ ਮਿੰਤਾਂ ਕਰਦੇ ਸੀ ਬੀਜੇਪੀ ਨੂੰ ਕਿ ਨਾ ਚੜਾਈ ਜਾਓ ਇਹਨੂੰ, ਇਹ ਤੁਹਾਨੂੰ ਖਾ ਜਾਊਗਾ, ਜਿਹੜਾ ਤੁਸੀਂ ਏਡਾ ਵੱਡਾ ਲਾਰਜਰ ਦੈਨ ਲਾਈਫ ਇੱਕ ਸਟੇਚਰ ਖੜਾ ਕਰੀ ਜਾਂਦੇ ਆ ਤੇ ਮੋਦੀ ਭਗਤ ਪੈਦਾ ਕਰੀ ਜਾਂਦੇ ਆ, ਹੁਣ ਇਹਨੂੰ ਮੋਦੀ ਸਰਕਾਰ ਕਹਿੰਦੇ ਆ, ਮੋਦੀ ਵਾਦ ਕਹਿੰਦੇ ਆ, ਤੇ ਮੋਦੀ ਪਿੱਛੇ ਨਹੀਂ ਹਟਣਾ ਚਾਹੁੰਦਾ ਭਾਵੇਂ ਪਾਰਟੀ ਟੁੱਟਦੀ ਟੁੱਟ ਜਾਏ। ਠੀਕ ਠੀਕ, ਮੈਂ ਖੁਦ ਸੁਣ ਗਿਆ ਅਭਿਜੀਤ ਸਿੰਘ ਨੇ, ਹੁਣ ਗੱਲ ਆ ਪੋਲੀਟੀਕਲ ਵਿਸ਼ਲੇਸ਼ਣ ਵਾਲੀ ਕੀਤੀ ਹੈ, ਬਾਕੀ ਪਾਰਟੀਆਂ ਨੂੰ ਨਾ ਪੁੱਛੋ, ਕੇਪੀ ਕੱਲੀ ਬੀਜੇਪੀ ਨੂੰ ਪੁੱਛੋ ਵੀ ਤੁਹਾਡਾ ਪੋਲੀਟੀਕਲ ਏਜੰਡਾ ਕੀ ਹੈ। ਸਰ ਬੀਜੇਪੀ ਤਾਂ ਆਉਂਦੀ ਨਹੀਂ ਸਰ ਡਿਬੇਟ ਵਿੱਚ, ਬੀਜੇਪੀ ਤਾਂ ਆਉਂਦੀ ਨਹੀਂ ਭਈ, ਸਵਾਲ ਤਾਂ ਇਹੀ ਹੈ। ਮੈਂ ਛੋਟਾ ਬ੍ਰੇਕ ਲੈ ਕੇ ਵਾਪਸ ਆਉਂਗਾ, ਬਾਕੀ ਪਾਰਟੀਆਂ ਨੂੰ ਵੀ ਪੁੱਛਣਾ, ਕਿਉਂ ਨਹੀਂ ਪੁੱਛਣਾ ਹੁੰਦਾ, ਕਿਉਂਕਿ ਕਿਸਾਨ ਦੇ ਨਾਂ 'ਤੇ ਸਿਰਫ ਰਾਜਨੀਤੀ ਹੋਈ ਹੈ, ਕਿਸਾਨ ਨੂੰ ਸਿਰਫ ਵੋਟ ਬੈਂਕ ਸਮਝਿਆ ਗਿਆ, ਕਿਸਾਨ ਦੇ ਮਸਲੇ ਹੱਲ ਕਿਹੜੀ ਪਾਰਟੀ ਨੇ ਕੀਤੇ ਆ? ਹੁਣ ਮਸਲਾ ਸਿਰਫ ਬੀਜੇਪੀ 'ਤੇ ਆ ਗਿਆ, ਇਸ ਲਈ ਬੀਜੇਪੀ 'ਤੇ ਸਵਾਲ ਖੜੇ ਕਰ ਦਿਓ। ਬਾਕੀ ਪੋਲੀਟੀਕਲ ਪਾਰਟੀਆਂ ਨੇ ਜੋ ਸੱਤਾ ਸੀ ਉਹਨਾਂ ਕੋਲ, ਉਹਨਾਂ ਨੇ ਕਿਸਾਨਾਂ ਦਾ ਕੀ ਭਲਾ ਕਰਤਾ? ਸਵਾਲ ਉਹਨਾਂ ਤੋਂ ਵੀ ਹੋਣਗੇ, ਕਿਉਂਕਿ ਕਿਸਾਨਾਂ ਨਾਲ ਵਾਅਦੇ ਸਾਰਿਆਂ ਨੇ ਕੀਤੇ ਆ, ਵਾਅਦੇ ਪੰਜਾਬ ਦੀਆਂ ਚੋਣਾਂ ਵੇਲੇ ਵੀ ਹੋਏ ਆ, ਅਤੇ ਸਵਾਲ ਪੰਜਾਬ ਦੀ ਸਰਕਾਰ 'ਤੇ ਵੀ ਉੱਠਣੇ ਚਾਹੀਦੇ। ਵਾਪਸ ਆ ਰਹੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਕਾਲੇ ਝੰਡਿਆਂ ਹੇਠ ਕਿਹੜਾ ਸਿਆਸੀ ਝੰਡਾ? ਅਸੀਂ ਵੱਡਾ ਸਵਾਲ ਇੱਕੋ ਪੁੱਛਦੇ ਹਾਂ, ਪੰਜਾਬ 'ਚ ਗੱਡੇ ਕਾਲੇ ਝੰਡਿਆਂ ਦਾ ਦਿੱਲੀ ਸਿਆਸਤ ਨੂੰ ਸੁਨੇਹਾ ਕੀ? ਹਰਦੀਪ ਸਿੰਘ ਕਿੰਗਰਾ, ਤੁਸੀਂ ਪੋਲੀਟੀਕਲ ਐਨਲਿਸਟ ਬਾਰੇ ਕਹਿ ਰਹੇ ਸੀਗੇ ਕਿ ਇਹਨਾਂ ਨੇ ਹੁਣ ਐਨਲਿਸਟ ਵਾਲੀ ਗੱਲ ਕੀਤੀ ਹੈ। ਹਰਦੀਪ ਕਿੰਗਰਾ, ਤੁਹਾਡਾ ਬਹੁਤ ਤਜਰਬਾ ਸਰ, ਮੈਨੂੰ ਇਹਨਾਂ 'ਚ ਕੋਈ ਸ਼ੱਕ ਨਹੀਂ ਗਾ, ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦੋਗੇ ਤਾਂ ਮੈਂ ਕਿੰਗਰਾ ਸਾਹਿਬ ਬਹੁਤ ਤੁਹਾਡਾ ਧੰਨਵਾਦੀ ਹੋਊਂਗਾ। ਨਵਜੋਤ ਸਿੰਘ ਸਿੱਧੂ ਕਾਲਾ ਝੰਡਾ ਕਿਉਂ ਚੱਕਦੇ ਪਏ ਆ? ਸਿਰਫ ਕਿਸਾਨਾਂ ਕਰਕੇ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਰੋਸ ਕਰਕੇ? ਹਾਂ, ਮੈਂ ਇੱਥੇ ਬੈਠਾ ਹਾਂਗਾ ਡੇਰਾ ਬੱਸੀ, ਮੈਨੂੰ ਮੇਰੀ ਖਿੜਕੀ ਵਿੱਚ ਦੀ ਦਿਸੀ ਜਾਂਦਾ ਸਾਰਾ ਸ਼ਹਿਰ, ਤੇ ਸ਼ਹਿਰ ਦੇ ਵਿੱਚ ਬਹੁਤ ਕਾਲੇ ਝੰਡੇ ਲੱਗੇ ਆ। ਉਹ ਕਾਂਗਰਸੀਆਂ ਦੇ ਵੀ ਘਰ ਮੈਨੂੰ ਕਈ ਜਾਣਦਾ ਮੈਂ, ਤੇ ਕਈ ਅਕਾਲੀ ਦਲ ਦੇ ਘਰ ਵੀ ਜਾਣਦਾ ਮੈਂ, ਉਹਨਾਂ ਦੇ ਵੀ ਲੱਗੇ ਤੇ ਉਹਨਾਂ ਦੇ ਲੱਗੇ। ਕਾਲਾ ਝੰਡਾ ਕਿਸਾਨਾਂ ਦੇ ਘਰਾਂ ਤੇ ਲੱਗਣਾ ਤੇ ਕਿਸਾਨਾਂ ਦੀ ਹਮਦਰਦੀ ਨਾਲ ਲੱਗਣਾ,
ਉਹ ਮੈਂ ਨਹੀਂ ਕਹਿੰਦਾ ਕਿ ਕਿਸਾਨ ਜਿਹੜਾ ਉਹ ਕੋਈ ਕਾਂਗਰਸੀ ਹੋਊਗਾ ਜਾਂ ਅਕਾਲੀ ਦਲ ਦਾ ਹੋਊਗਾ। ਸਿੱਧੂ ਸਾਹਿਬ ਨੇ ਕਿਉਂ ਚੁੱਕਿਆ ਕਾਲਾ ਝੰਡਾ ਕਿੰਗਰ ਸਾਹਿਬ ਦੱਸ ਸਕਦੇ ਹੋ? ਸਿੱਧੂ ਸਾਹਿਬ ਨੇ ਕਾਲਾ ਝੰਡਾ ਕਿਉਂ ਚੁੱਕਿਆ? ਸਿੱਧੂ ਸਾਹਿਬ ਨੇ ਕਾਲਾ ਝੰਡਾ ਚੁੱਕਿਆ ਕਿਸਾਨਾਂ ਨਾਲ ਹਮਦਰਦੀ ਹੈ। ਅੱਛਾ ਠੀਕ ਠੀਕ ਹੈ, ਮੇਰੇ ਘਰੇ ਕਾਲਾ ਝੰਡਾ ਲੱਗਿਆ। ਠੀਕ ਹੈ ਬਨਾਵਾਲੀ ਜੀ, ਠੀਕ ਹੈ ਬਨਾਵਾਲੀ ਜੀ, ਤੁਸੀਂ ਇਹ ਕਾਲੇ ਝੰਡੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਵਜੋਂ ਚੱਕ ਰਹੇ ਹੋ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਰੋਸ ਵਜੋਂ ਚੱਕ ਰਹੇ ਹੋ ਜਾਂ ਕਿਸਾਨਾਂ ਦੀ ਹਮਾਇਤ ਵਿੱਚ ਚੱਕ ਰਹੇ ਹੋ ਜਾਂ ਤਿੰਨੇ ਚੀਜ਼ਾਂ ਇਕੱਠੀਆਂ? ਏਪੀ ਜੀ, ਸਭ ਤੋਂ ਵੱਡੇ ਅੱਜ ਕਾਲੇ ਕਾਨੂੰਨਾਂ ਦੇ ਖਿਲਾਫ਼, ਅਸੀਂ ਮੋਦੀ ਸਰਕਾਰ ਦੇ ਖਿਲਾਫ਼, ਕਿਸਾਨ ਜਥੇਬੰਦੀਆਂ ਦੇ ਸੁਨੇਹੇ ਨੂੰ ਫੁੱਲ ਚੜਾਉਂਦੇ ਹੋਏ ਉਹਦੇ ਖਿਲਾਫ਼ ਅਸੀਂ ਕਾਲੇ ਝੰਡੇ ਲਾ ਰਹੇ ਹਾਂ ਕਿ ਰੋਸ ਆ ਇੱਥੇ ਪਾਰਟੀਆਂ ਬਾਅਦ ਚੱਕ ਕੇ ਪੰਜਾਬ ਦਾ ਬੱਚਾ ਬੱਚਾ ਇਸ ਕਾਨੂੰਨਾਂ ਦੇ ਖਿਲਾਫ਼ ਆ, ਇੱਕ ਸਿਰ ਜੋੜ ਕੇ ਅਸੀਂ ਖਿਲਾਫ਼ ਖੜੇ ਹਾਂ, ਕਾਲੇ ਕਾਨੂੰਨ ਵਾਪਸ ਲੈਣੇ ਪੈਣਗੇ, ਝੁਕਣਾ ਪਊਗਾ, ਮੋਦੀ ਦੀ ਤਾਨਾਸ਼ਾਹੀ ਨਹੀਂ ਚੱਲੂਗੀ। ਏਕਾ ਦਿਖਾਉਣ ਦੇ ਵਾਸਤੇ ਅਸੀਂ ਜੋ ਜਥੇਬੰਦੀਆਂ ਨੇ ਸਾਨੂੰ ਪ੍ਰੋਗਰਾਮ ਦਿੱਤਾ ਉਸ ਦੇ ਅਨੁਸਾਰ ਕਾਲੇ ਝੰਡੇ ਲਾ ਰਹੇ ਹਾਂ। ਬਨਾਵਾਲੀ ਜੀ, ਤੁਹਾਨੂੰ ਲੱਗਦਾ ਕਿ ਜਿਵੇਂ ਨਵਜੋਤ ਸਿੰਘ ਸਿੱਧੂ ਨੇ ਕਾਲਾ ਝੰਡਾ ਚੁੱਕਿਆ, ਆ ਰਿਹਾ ਕੇਂਦਰ ਸਾਹਿਬ, ਕੇਂਦਰ ਸਾਹਿਬ ਆ ਰਿਹਾ, ਯਾਦ ਰੱਖਿਓ ਇਹ ਗੱਲ, ਆ ਰਿਹਾ ਕੇਂਦਰ ਸਾਹਿਬ ਆ ਰਿਹਾ। ਬਨਾਵਾਲੀ ਜੀ, ਤੁਹਾਨੂੰ ਲੱਗਦਾ ਕੈਪਟਨ ਅਮਰਿੰਦਰ ਸਿੰਘ, ਇੱਕ ਮਿੰਟ ਕੇਂਦਰ ਸਾਹਿਬ ਪਲੀਜ਼ ਸਰ, ਕੇਂਦਰ ਸਾਹਿਬ ਆ ਰਿਹਾ, ਤੁਹਾਨੂੰ ਲੱਗਦਾ ਬਨਾਵਾਲੀ ਜੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਕਾਲਾ ਝੰਡਾ ਚੁੱਕਣਾ ਚਾਹੀਦਾ? ਜ਼ਰੂਰ, ਸਭ ਤੋਂ ਪਹਿਲਾਂ ਮੈਂ ਤਾਂ ਕਹਿਣਾ ਚਾਹੀਦਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਜਾ ਕੇ ਸਿੰਘੂ ਟਿੱਕਰੀ ਬਾਰਡਰ ਦੇ ਉੱਤੇ ਬੈਠਣਾ ਚਾਹੀਦਾ ਗਾ। ਅਮਿਤ ਸ਼ਾਹ ਨੂੰ ਤਾਂ ਮਿਲਣ ਜਾ ਸਕਦੇ ਆ, ਦੋ ਵਾਰੀ ਜਾ ਸਕਦੇ ਆ, ਪਰ ਉੱਥੇ ਕਿਸਾਨਾਂ ਦੀ ਅਗਵਾਈ ਕਰਨੀ ਚਾਹੀਦੀ ਆ, ਆਮ ਨਾਗਰਿਕ ਤੌਰ ਤੇ, ਕਿਸਾਨ ਦੇ ਤੌਰ ਤੇ ਅੱਗੇ ਜਾ ਕੇ ਬੈਠਣਾ ਚਾਹੀਦਾ। ਕਿ ਅਰਵਿੰਦ ਕੇਜਰੀਵਾਲ ਨੂੰ ਕਾਲਾ ਝੰਡਾ ਚੁੱਕਣਾ ਚਾਹੀਦਾ? ਬਿਲਕੁਲ ਚੁੱਕਣਾ ਸੀ, ਸਭ ਤੋਂ ਪਹਿਲਾਂ ਜੰਤਰ ਮੰਤਰ ਤੇ ਕੋਈ ਪਾਰਟੀ ਨਹੀਂ ਗਈ। ਕੇਜਰੀਵਾਲ ਸਾਹਿਬ ਨੇ ਕਾਨੂੰਨਾਂ ਦੇ ਖਿਲਾਫ ਜੰਤਰ ਮੰਤਰ ਤੇ ਆਪ ਆ ਕੇ ਕੋਵਿਡ ਦੇ ਦੌਰਾਨ ਕੋਵਿਡ ਦੀਆਂ ਜਿਹੜੇ ਨਿਰਦੇਸ਼ ਸੀ ਉਹਨਾਂ ਨੂੰ ਰੱਖਦੇ ਉਹ ਉੱਥੇ ਆ ਕੇ ਕਾਲਾ ਝੰਡਾ ਚੁੱਕਿਆ, ਸਭ ਤੋਂ ਪਹਿਲਾਂ ਆਵਾਜ਼ ਪਾਈ। ਹਾਂਜੀ, ਇੱਕ ਕਾਨੂੰਨ ਨੂੰ ਇਹਨਾਂ ਨੇ ਆਪਦੀ ਵਿਧਾਨ ਸਭਾ ਦੇ ਵਿੱਚ ਰੈਕਟੀਫਾਈ ਵੀ ਕੀਤਾ, ਚੈੱਕ ਕਰ ਲਓ। ਕਿੰਗਰਾ ਸਾਹਿਬ, ਤੁਸੀਂ ਵੀ ਪੜ੍ਹੇ ਲਿਖੇ ਹੋ, ਇਹ ਕਾਨੂੰਨਾਂ ਨੂੰ ਵਿਧਾਨ ਸਭਾ ਜੇ ਰੱਦ ਕਰ ਸਕਦੀ ਹੁੰਦੀ, ਲਾਗੂ ਕਰ ਸਕਦੀ ਹੁੰਦੀ, ਤਾਂ ਜਾਂ ਦਿਨ ਨਾ ਵੇਖਣੇ ਪੈਂਦੇ, ਆਪਾਂ ਆਪਦੀਆਂ ਵਿਧਾਨ ਸਭਾ ਚ ਰੱਦ ਕਰ ਦਿੰਦੇ। ਇਹ ਕਰ ਸਕਦੀ ਆ ਭਾਈ, ਕਾਨੂੰਨ ਪੜ੍ਹ ਲਈ 334। ਤੁਸੀਂ ਪੰਜਾਬ, ਕਿੰਗਰਾ ਸਾਹਿਬ ਪੰਜਾਬ ਦੇ ਵਿੱਚ ਕਿਉਂ ਨਹੀਂ ਫਿਰ ਤੁਸੀਂ ਤਾਂ ਰੱਦ ਕਰਦੇ? ਅਸੀਂ ਕਰਕੇ ਭਾਈ ਗਵਰਨਰ ਕੋਲੇ ਪਏ ਆ ਕੁਮਾਰਗਰੀ। ਫਿਰ ਆਸ਼ੂ ਜੀ ਕਿਉਂ ਕਹਿੰਦੇ ਸੀ ਕਿ ਅਸੀਂ ਬਾਹਰਲੇ ਟਰੱਕ ਨਹੀਂ ਰੋਕ ਸਕਦੇ, ਸਾਡੇ ਕਾਨੂੰਨ ਲਾਗੂ ਨਹੀਂ ਹੁੰਦੇ ਜਿਹੜਾ ਬਾਹਰਲੇ ਟਰੱਕ ਚ ਭਰ ਕੇ ਆਉਂਦੇ? ਬਨਾਵਾਲੀ ਜੀ ਸਰ, ਤੁਸੀਂ ਵੀ ਇਹ ਕਰ ਲੈਂਦੇ ਨਾ ਜੋ ਕਾਂਗਰਸ ਨੇ ਕੀਤਾ ਸੀ, ਤੁਸੀਂ ਵੀ ਕਰ ਲੈਂਦੇ, ਕਿਉਂ ਨਹੀਂ ਕੀਤਾ ਗਿਆ ਤੁਹਾਡੇ ਤੋਂ? ਕਿਉਂ ਨਹੀਂ ਕੀਤਾ ਗਿਆ? ਚਲੋ ਠੀਕ ਹੈ, ਸਤਿੰਦਰ ਸਿੰਘ ਗਿੱਲ, ਹੁਣ ਅਕਾਲੀ ਦਲ ਦੇ ਹਿਸਾਬ ਨਾਲ ਕੀ ਕਰਨਾ ਚਾਹੀਦਾ ਕਿਸਾਨਾਂ ਨੂੰ? ਦੇਖੋ, ਕਿਸਾਨ ਜਥੇਬੰਦੀਆਂ ਬੜੀਆਂ ਸਿਆਣੀਆਂ ਨੇ, ਉਹ ਜਿਹੜੀ ਪ੍ਰੋਗਰਾਮ ਉਹਨਾਂ ਵੱਲੋਂ ਉਲੀਕੇ ਜਾਣਗੇ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਸਹਿਯੋਗ ਦੇਗੀ, ਪੂਰਾ ਸਾਥ ਦੇਗੀ। ਕਿੰਗਰਾ ਸਾਹਿਬ ਨੇ ਜਿਹੜੀ ਗੱਲ ਕੀਤੀ ਨਾ, ਵਿਧਾਨ ਸਭਾ ਨੇ ਨਾ ਕਰਤੀ, ਕਿੰਗਰਾ ਸਾਹਿਬ ਤੁਸੀਂ ਨਹੀਂ ਕਰ ਸਕਦੇ, ਵਿਧਾਨ ਸਟੇਟ ਕੋਈ ਪਾਵਰ ਨਹੀਂ ਹੈਗੀ। ਜੇ ਤੁਸੀਂ ਪਾਵਰ ਹੈ ਜੀ, ਮੈਂ ਤੁਹਾਨੂੰ ਗੱਲ ਪ੍ਰਾ ਦੇ ਦਿੰਦਾ, ਇੱਕ ਮਿੰਟ ਬੋਲੋ ਨਾ ਜੀ, ਇੱਕ ਮਿੰਟ ਪਲੀਜ਼। ਜੇ ਤੁਸੀਂ ਆਪਣੀ ਸਟੇਟ ਜ਼ਿੰਮੇਵਾਰੀ ਰੱਖਦੀ ਹੁੰਦੀ, ਫਿਰ ਐਰਕੀ ਜਦੋਂ ਕਣਕ ਦੀ ਚੁਕਾਈ ਹੋਈ ਹੈ, ਤੁਹਾਨੂੰ ਸੈਂਟਰ ਗਵਰਨਮੈਂਟ ਨੇ ਕਹਿਤਾ ਸੀ ਵੀ ਖਾਤਿਆਂ 'ਚ ਪਾਓ, ਨਹੀਂ ਤੇ ਪੈਸੇ ਨਹੀਂ ਦੇਣ, ਫਿਰ ਵੀ ਆਉਣਗੇ, ਪੈਸੇ ਨਹੀਂ ਹੋਣਗੇ। ਤੁਸੀਂ ਮੰਨ ਕੇ ਸੀ ਮਿੰਟਾਂ 'ਚ ਮੰਨ ਕੇ ਸੀ ਤੁਸੀਂ, ਜੇ ਤੁਸੀਂ ਤੱਤ ਕੀਤੇ, ਜੇ ਰੱਦ ਕੀਤੇ, ਫਿਰ ਖਾਤੇ 'ਚ ਪੈਸੇ ਕਿਉਂ ਪਾਏ? ਪਰ ਗਲਤ ਨਾ ਪੈਸੀ ਇਹ ਸਿੰਦਰ ਸਿੰਘ ਗਿੱਲ, ਇੱਕ ਮਿੰਟ ਹਰਦੀਪ ਸਿੰਘ ਗਿੱਲ, ਸਿੰਦਰ ਸਿੰਘ ਗਿੱਲ, ਰੱਦ ਕੀਤੇ ਤੇ ਫਿਰ ਖਾਤਿਆਂ 'ਚ ਪੈਸੇ ਕਿਉਂ ਪਾਉਂਦੇ? ਸਿੰਦਰ ਸਿੰਘ ਗਿੱਲ ਸਰ, ਮਨ ਤਾਂ ਤੁਸੀਂ ਗਏ ਸੀ 5 ਜੂਨ ਜੋ ਆਰਡੀਨੈਂਸ ਆਏ ਸੀਗੇ, ਮਨ ਤਾਂ ਤੁਸੀਂ ਗਏ ਸੀਗੇ ਨਾਲ ਬੈਠੇ ਹੋਏ। ਗਿੱਲ ਸਾਹਿਬ, ਇੱਕ ਗੱਲ, ਗਿੱਲ ਸਾਹਿਬ ਸੁਣ ਲਓ ਨਾ, ਗਿੱਲ ਸਾਹਿਬ ਤੁਹਾਨੂੰ ਦੇ ਦਾਂਗੇ ਟਾਈਮ, ਗਿੱਲ ਸਾਹਿਬ ਸਰ ਤੁਸੀਂ ਕਹਿ ਰਹੇ ਹੋ ਕਾਂਗਰਸ ਮੰਨ ਗਈ, ਗਿੱਲ ਸਾਹਿਬ 5 ਜੂਨ ਨੂੰ ਤੁਸੀਂ ਮੰਨ ਗਏ ਸੀ ਨਾਲ ਬੈਠੇ ਉੱਥੇ, ਕੀ ਕਹਿ ਰਹੇ ਜੀ? ਤੁਸੀਂ ਮੰਨ ਗਏ ਸੀ 5 ਜੂਨ ਨੂੰ ਜੋ ਆਰਡੀਨੈਂਸ ਆਏ ਸੀ, ਤੁਸੀਂ ਉਹਦੇ ਵਿਰੋਧ ਦਾ ਝੰਡਾ ਕਿਉਂ ਨਹੀਂ ਚੱਕਿਆ? ਅਸੀਂ ਤਾਂ ਅਸਤੀਫਾ ਦਿੱਤਾ ਜੀ ਉਸੇ ਦਿਨ ਜਿਸ ਦਿਨ ਪਾਸ ਹੋਇਆ ਹਾਊਸ ਦੇ ਵਿੱਚ। ਸਰ, ਬਾਅਦ ਦਿੱਤਾ ਅਸਤੀਫਾ ਤੁਸੀਂ 5 ਜੂਨ ਨੂੰ ਕਿਉਂ ਨਹੀਂ ਦਿੱਤਾ ਸਰ, ਜਿਸ ਦਿਨ ਆਰਡੀਨੈਂਸ ਤੁਹਾਡੇ ਸਾਹਮਣੇ ਆਏ ਸੀਗੇ? ਨਹੀਂ ਦੋਗੇ, ਜਿਸ ਦਿਨ ਪਾਸ ਹੋਊਗਾ ਪਾਰਲੀਮੈਂਟ 'ਚ ਉਸ ਦਿਨ ਹੀ ਅਸਤੀਫਾ ਦੋਗੇ? ਚਲੋ ਠੀਕ ਹੈ, ਸਿੰਦਰ ਸਿੰਘ ਠੀਕ ਗੱਲ ਕਰਤੀ। ਨਵਜੋਤ ਸਿੱਧੂ ਨੇ ਉਸ ਦਿਨ ਕਿਹਾ ਕੋਈ ਹਿੰਦੁਸਤਾਨ 'ਚ ਸ਼ਖਸ ਦਿਖਾ ਦਿਓ ਜਿਹਨੇ 6 ਸਾਲ ਦੀ ਰਾਜ ਸਭਾ ਛੱਡੀ ਹੋਏ, ਤੇ ਮੈਂ ਆਖ ਦਿੰਦਾ ਵੀ ਕੋਈ ਇਹੋ ਜਿਹਾ ਸ਼ਖਸ ਦਿਖਾ ਦਿਓ ਜਾਂ ਲੇਡੀ, ਫਸਟ ਲੇਡੀ, ਜਿਹਨੇ ਇਸ ਆਰਡੀਨੈਂਸ ਦੇ ਵਿਰੋਧ ਵਿੱਚ ਜਾ ਕੇ ਕੈਬਨਿਟ ਸਟੇਟਸ ਨੂੰ ਛੱਡ ਦਿੱਤਾ। ਇੱਕ ਦੂਜੇ ਦੀ ਮਹੱਤਤਾ ਵੱਲ ਨਾ ਜਾਈਏ, ਆਪਣੇ ਪ੍ਰੋਗਰਾਮ ਆਪਾਂ ਦੱਸ ਦਈਏ। ਸ਼੍ਰੋਮਣੀ ਅਕਾਲੀ ਦਲ ਦਾ ਕੀ ਮਾਇੰਡ ਆ, ਆਪ ਦਾ ਮਾਇੰਡ ਕਿਤੇ, ਕਾਂਗਰਸ ਦਾ ਮਾਇੰਡ ਕੀ ਹੈ? ਸਾਡਾ ਮਾਇੰਡ ਇਹ ਆ, ਕਿਸਾਨ ਜਥੇਬੰਦੀਆਂ ਜੋ ਪ੍ਰੋਗਰਾਮ ਦੇਣਗੀਆਂ ਸੀ ਉਹਦੇ ਨਾਲ ਆ। ਠੀਕ ਹੈ ਸਰ। ਇੱਕ ਮੇਰਾ ਦੂਜਾ
नवजोत सिद्धू ने अपने घर के उपर काले रंग का झंडा उन्हें लाया अज पर किसानी का झंडा उसके कोठी के उपर नहीं दिखाया अज तक नहीं दिखाया यह मतलब किसानी का नहीं झंडा लाया उन्हें घर के उपर वह क्यों नहीं लाता ठीक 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 है हरदीप सिंह किंगरा फटाफट गल पूरी करो छोटा छोटी जी गल करता मैं देखो ये जो लेबर एक्ट है बहुत सारे एक्ट है जो केंद्र ने पास किए और स्टेटा ने आपके अमेंड किए हैं बिल्कुल कर सकती है स्टेट संविधान के इस गल की पावर है दूजी गल जी करते हैं जी डायरैक्ट पैसे आने की है यह कंसाइनमेंट परचेज है असी परचेज जी केंद्र के बिहाफ से करते हैं तो केंद्र का पैसा जिम्मे मर्जी दे जे एह कानून विधानसभा दे जां राज्यां दे कोल हुंदे तां किन्ने हरियाणे ने रद्द करते सीगे सॉरी राजस्थान ने रद्द करते छत्तीसगढ़ ने रद्द करते पंजाब ने दिल्ली ने फिर हजे ताईं उह कानूनां दे खिलाफ असीं बार्डर ते क्यों बैठे आ असीं क्यों कहिंदे कि स्टेट दे जिहड़े बनावाली जी इतिहास विच दर्ज होऊगा सर किन्ने रद्द कीते सी किन्ने पाड़े सीगे बिल्कुल पहली तो गल समझो कि वह वैसे नजायज़ सी पर एक कीता ही जी आइटम नंबर 33 कंकरेंट लिस्ट दे तो कंकरेंट लिस्ट जी सांझी लिस्ट होंगी है सूबे जे अपोज कर सकते हैं क्यों नहीं कर सकते संविधान दे विच प्रोविजन है संविधान च प्रोविजन है प्रसम जी से मैंने जो समझ आ रहा है संघी ढांचे जेड़ा मर्जी हिलाई जाए इन्हों कोई फर्क नहीं पैंदा नहीं बिल्कुल इस करके बनावाली जी भी नहीं गुस्सा करना चाहिए देखो लगातार इन्होंने जो स्पोक्सपर्सन आते हैं जो टीवियां वो यही कही जाते हैं उसे फर्क की पैना जो अपोज कर देंगे लागू तो होना ही सी असं कुछ नहीं कर सकते बिल्कुल कर सकते हैं जो पूर्ण राज की गल करते गलत है सारी लोग हेतु राजनीति जी धरातल से करनी है वह घट आ उपरों उपरों जी पोचा पाची ज्यादा होंगी हूँ मैं कहना कल वाले दिन के उत्ते कि अकाली दल पार्टी वालों फैसला करके समुचे पंजाब दे विच कॉल दे दी गई है पर जिहड़े सुखबीर सिंह बादल वालों को सर मेरा जिहड़ा हर वर्कर आ उह कालू काला झंडा लाऊगा कि केजरीवाल ने दिल्ली दे विच इह कहता कि क्योंकि दिल्ली साडू शर्म आउंदी आ कि इन्नी 6 महीने हो गया बॉर्डर दे उत्ते भुखे ते आए जिहड़े बैठे हुए आ किसान असीं सारी दिल्ली दे विच कॉल दिंदे आ कि हर पार्टी का वर्कर जिहड़ा काला झंडा कल लाऊगा कोई किसी किस्म की कॉल तुहानूं नज़र आई है इसे तरीके नाल कैप्टन नूं भी करना चाहिए कि कॉल देण पता लग जाएगा सुखबीर सिंह श्रोमणी अकाली दल जो किसान जथेबंदी हुक्म करनगे हरदीप सिंह इंगरा मैं अखीर में तुहानू एक मिनट जरूर देना चाहुंदा कि तुहानू ये समझ आ रही है कि इत्थों जिहड़ी इत्थे सियासत हो रही है पंजाब दे विच उहदा सुनेहा केंद्र तक उवें नहीं जाऊगा जिवें जाना चाहीदा ये काले झंडे ला के भी नहीं देखो केंद्र तक कोई सुनेहा कर लो वह बंदा एडा एरोगेंट है जो प्रधानमंत्री उन्हें किसी की नहीं सुननी उन्हें आपकी पार्टी की नहीं सुननी थोड़ी की सुनूगा चलो वो आपकी पार्टी के इस इशू के सुनने तैयार नहीं है चलो बहुत धन्यवाद केंद्र साहब ठीक ठीक बीजेपी ठीक है बहुत धन्यवाद केंद्र साहब बनावाली थोड़ा बहुत धन्यवाद सतिंदर सिंगल थोड़ा बहुत धन्यवाद परसमनजीत सिंह थोड़ा बहुत धन्यवाद काले झंडे हेठ कहड़ा सियासी झंडा मुख्य मुद्दा संघी ढांचे का जे संघी ढांचे की गल सारी सियासत करती है तो केंद्र सरकार को भी कुछ सोचना पवेगा जे ये सियासी धिर संघी ढांचे की गल नहीं करती संघी ढांचे का झंडा नहीं चकती तो यह सिर्फ काले झंडे चुकन वाला लोगों को विखावा लगता बाकी फैसला लोग करे कि इन पिछे एजेंडा किहड़ा हैगा पर किसान कहिंदे आ साडे विरोध के कारण इन्हां दी मजबूरी बन चुकी है साडे नाल तुरना साडे नाल खड़ना पर उन्हां नूं इह वी है किसानों नूं कि जदों तक ये आपदा एजेंडा साफ नहीं करते गए जदों तक ये केंद्र सरकार तक इकट्ठे होकर पहुँच नहीं करते गए हो सकता उन्होंने उन्ना बल ना मिले जिन्ना बल उन्होंने मिलना चाहिए पर वो वार बार ये गल कहते हैं साढ़े मंच से इन्होंने आने की इजाजत नहीं हैगी पर जिहड़ा केंद्र ने मंच सजाया होया उत्थे तां ये जा सकते उत्थे क्यों नहीं जाते गए उत्थे क्यों नहीं झंडा चकते जाके बहुत धन्यवाद।